told your friend you're not okay, and tell me what's wrong and why you never said you felt that way. And guess you're trying to stay strong and fake a smile until I look away. But I've known you too long, it hurts to watch your blue eyes fade to gray as you fade away. Yeah, I'm about to fade away. Cause every time I wake up, I feel like it's Monday. Something's going wrong with all the chemicals up in my brain. All of a sudden, I don't look at anything the same way. Gotta build up of my thoughts sitting in an ashtray. I'm sorry that I'm so inconvenient, okay? Just. हाँ जी, की हाल चाल है दोस्तों? तुसीं देख ही लिया होगा, पहले आप अज पहुंच चुके हैं जी लुधियाने जीप के शोरूम च। ते अज जिहड़ा अपना ब्लॉग कवर करन जा रहे हैं होगा रेडियन का। मेरिडियन एक फॉर्च्यूनर वाले सैगमेंट की कार आ, जिन्हों आप कह सकते हैं प्राइस रेंज अकॉर्डिंग टू प्राइस रेंज फॉर्च्यूनर नालों ये थोड़ी जी घट आ। इहदा टॉप ऑन रोड मिलता अपन 42 लाख का मिलता जिहड़ा 4x4 वाला। तो करके आप इन कंपेरिजन करना है भी जो लोग देखते हैं बी इन सैगमेंट ऑफ फॉर्च्यूनर एंडेवर, जिमें थोड़ा पता ही है सारे जनों भी फोर्ड इंडिया तो जा चुकी है, तो उसको रिप्लेस करने लिए जीप लैके आया आपकी नवी मेरिडियन। ये सारे थोड़ा फीचर सर्विस कॉस्ट ईच एंड एवरीथिंग वेरियंट किन्ने आते फीचर कि 4x4 ऑफ रोडिंग कैपेबिलिटीज ए टू जैड सारे जोड़े फीचर आते हैं दसागे, तो प्राइस रेंज दसागे जी आ रेंगुलर मेरिडियन के कंपस का भी थोड़ा रेट लिस्ट सारे दसागे। पर जो अपना मेन ब्लॉग है बेस्ड ऑन जीप मेरिडियन है, ताकि लोगों को हैल्प हो सके भी जेडे अजक दौर च फीचर छड़ के फिर भी फॉर्च्यूनर वाले जाते हैं वो शिफ्ट हो सकन ये वाल। तो आओ थानू लैके चलते हैं अंदर जीप के शोरूम से दिखाने जीप मेरिडियन। 2.2 लीटर का यदा डीजल इंजन आता मेरिडियन का, तो रेंगुलर आदि पेट्रोल ये रेंगुलर चाहते रूबीकॉन, तो रेंगुलर आती है रूबीकॉन जी थोड़ी एक्सपेंसिव है। रूबीकॉन का जो प्राइस रेट है वह है 69 लाख, तो जी रेंगुलर आपको ऑन रोड पै जाती है 65 लाख की, पर पेट्रोल चाहती है। तो आप डीजल गड्डी का जो दसीए जी अपन मिल जाती है जीप मेरिडियन, यदा जोड़ा टॉप वेरियंट का प्राइस है 42 लाख, बेस वेरियंट का 39 है जी विदाउट 4x4। हम थोड़ा अंदर चल के सारा दिखाने गड्डी का। तो यह अपन एक मेरिडियन की की मिल जाती है, जीप की बैजिंग मिल जाती है, तो इतने अपन एक कीस मिल जाती है ओपन करने वाली बूट वाली। तो एक जो मैं वधिया फीचर लगे कि आप बटन नहीं दबना कीलैस एंट्री वाला, तो आप सिंपल अपने की हाथ जद इनू खोलना तो इतों ही खुल जाती है कार सिंगल टच से। तो कुछ इस तरह का यदा इंटीरियर मिल जाता अपन, तो बहुत ही जिवें आप कह सकते हैं बई कि आप पहले इतने प्लेस कर दिए, तो बहुत ही वधिया इंटीरियर मिल जाता अपन। यदा कॉम्बीनेशन मिल जाता चॉकलेट ब्राउन का ब्लैक कलर का। तो पहले आप स्टार्ट करते हैं जीप का, जो आप पुश बटन स्टार्ट करते हैं वो अपन इतने मिल जाते। स्टेयरिंग काफ़ी यदा लाइट वेट मिलता अपन, ये अगे ORBMs आ जाते हैं, ये तो अपन एक वाइड एंगल भी मिल जाता ये। तो ये जिहड़ा IRBM ये अपन ऑटोमैटिक मिल जाता, तो यह रीडिंग लाइट्स आ जाए अपने को इतों डोर कर सकते, इतों ऑन कर सकते हैं इधरलिया, तो ऑफ हो जाए, इतों सिंगल सिंगल आप कंट्रोल कर सकते। पैनल आ जाता इतने अपन बूट ओपनर मिल जाता, इनू आप सिंगल प्रेस करके बूट खोल सकते हैं इन्हें सिंगल टच, तो इतों ही आप इन बंद कर सकते हैं, पहले खुल जाता जो पूरा सिंगल टच ना ही बंद हो जाता इतों। तो जो विंडोस सारिया ऑटो विंडो मिल जाता अपन, एक वन टच डाउन वाली मिल जाए स्मूथ टच च मिल दी अपन, तो इतों यदा आप ORBM कंट्रोल कर सकते हैं। तो ये लाइट्स आ जाए अपन, ये ऑटो की अवेलेबिलिटी मिल जाती है, लो बीम पार्किंग लाइट तो बंद इतों, तो ये अपन बैकलाइट मिल जाती है, तो इतने आप लाइट्स एडजस्ट कर सकते हैं। तो जेडे इधर आप मिल जाते हैं ये वाइपर वाले मिल जाते, तो इतों आप वाइपर कंट्रोल कर सकते हैं ऑटोमैटिक, ये वाइपर मिल जाते अपन रेन सेंसिंग वाले, तो ये अपना इंडीकेटर आ गया। तो इतने अपन डिजिटली यदि स्पीड शो हो जाती है, तो RPM शो हो जाता थले, तो जो अपन ओके दबदे हैं तो इतने अपन एनालॉग आ जाता जिम्मे कि किलोमीटर पर आर आ जाता, तो इधर RPM आ जाता, इनू आप सिंगल प्रेस करा तो माइल्स पर आर आ जाता। जिमें भी रोड के हिसाब से जिम्मे कई जने इंटरनेशनल टूर कटते हैं, तो उस हिसाब से हरेक कंट्री के अकॉर्डिंगली आप इनू एडजस्ट कर सकते, कितने माइल्स पर आर हों, तो उत्थे स्पीड लिमिट आपको रहने के चांसिस होंगे, तो टिकट नहीं आती उस करके एड ब्ल्यू का आ जाता, तो इतों स्टॉप स्टार्ट अनअवेलेबल सर्विस बैटरी सारा कुछ अपन पता लग जाता इतों, तो एवरेज 4.9 की दे रही है ये। तो कूलेंट टैंपरेचर अपन पता लग जाता, ऑयल टैंपरेचर पता लग, बैटरी चार्ज का पता लग जाता कितनी चार्ज आ, इतने अपन सारे उवें पता लगी जाता रहा। तो
ਇੱਥੋਂ ਆਪਾਂ ਨੂੰ ਐਵਰੇਜ ਪਤਾ ਲੱਗ ਗਈ ਇਹਦੇ ਸਾਰੇ ਵਿਊ ਚੇਂਜ ਹੋ ਜਾਂਦੇ ਆ ਇੱਥੋਂ ਜੇ ਬਾਕੀ ਆਪਾਂ ਨੂੰ ਜਿਹੜੀ ਕਿਲੋਮੀਟਰ ਪਰ ਆਰ ਦੀ ਸਪੀਡ ਇੱਥੇ ਮਿਲ ਜਾਂਦੀ ਹੈ ਇੱਥੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਮੋਡ 'ਚ ਆਪਣੀ ਕਾਰ ਆ ਇੱਥੇ ਟੈਂਪਰੇਚਰ ਪਤਾ ਲੱਗ ਜਾਂਦਾ ਲੋ ਫਿਊਲ ਐਫੀਸ਼ੈਂਸੀ ਵਾਲੀ ਲਾਈਟ ਆਪਾਂ ਨੂੰ ਇੱਥੇ ਮਿਲ ਜਾਂਦੀ ਹੈ ਇੱਥੇ ਆਪਾਂ ਨੂੰ ਪੈਟਰੋਲ ਦਾ ਪਤਾ ਲੱਗ ਜਾਂਦਾ ਆਈ ਮੀਨ ਡੀਜ਼ਲ ਦਾ ਅਤੇ ਇੱਧਰ ਆਪਾਂ ਨੂੰ ਟੈਂਪਰੇਚਰ ਪਤਾ ਲੱਗ ਜਾਂਦਾ ਇਹਦੇ 'ਚ ਆਪਾਂ ਨੂੰ ਮਿਲ ਜਾਂਦਾ ਆਟੋਮੈਟਿਕ ਗੇਅਰ ਮਿਲ ਜਾਂਦਾ ਪਾਰਕਿੰਗ ਰੀਅਰ ਅਤੇ ਨਿਊਟਰਲ ਐਂਡ ਡਰਾਈਵ ਅਤੇ ਮੈਨੂਅਲ ਸ਼ਿਫਟਰ ਵੀ ਇੱਧਰ ਆਪਾਂ ਨੂੰ ਮਿਲ ਜਾਂਦੇ ਆ ਅਤੇ ਇਲੈਕਟ੍ਰੋਨਿਕਲੀ ਪਾਰਕਿੰਗ ਬ੍ਰੇਕ ਆ ਗਈ ਇਹਦੀ ਜਿਹੜੀ ਹੈਂਡ ਬ੍ਰੇਕ ਆ ਜਾਂਦੀ ਹੈ ਇਲੈਕਟ੍ਰੋਨਿਕਲੀ ਅਤੇ ਇੱਥੇ ਆਪਾਂ ਨੂੰ ਚਾਰਜਿੰਗ ਸਾਕਟਸ ਮਿਲ ਜਾਂਦੀਆਂ ਸਿੰਗਲ ਸੀ ਪੋਰਟ ਐਂਡ ਯੂ ਐਸ ਬੀ ਟਾਈਪ ਕਲਾਈਮੇਟ ਕੰਟਰੋਲ ਏ ਸੀ ਮਿਲ ਜਾਂਦਾ ਅਤੇ ਇੱਥੋਂ ਆਪਾਂ ਇਹਦਾ ਟੈਂਪਰੇਚਰ ਕਰ ਸਕਦੇ ਡਿਊਲ ਜ਼ੋਨ ਏ ਸੀ ਮਿਲ ਜਾਂਦਾ ਇੱਥੋਂ ਆਪਾਂ ਵੈਸੇ ਸ਼ੋਅ ਇੱਥੋਂ ਹੁੰਦਾ ਇੱਥੋਂ ਆਪਾਂ ਇਹਦਾ ਸਕਰੀਨ ਤੋਂ ਵੀ ਕਰ ਸਕਦੇ ਹਾਂ ਚੇਂਜ ਅਤੇ ਜਿਹੜਾ ਨਹੀਂ ਬਾਹਲਾ ਕੰਫਰਟੇਬਲ ਫੀਲ ਕਰਦਾ ਜਿਵੇਂ ਉਹ ਇੱਥੋਂ ਆਪਾਂ ਚੇਂਜ ਕਰ ਸਕਦੇ ਇੱਥੋਂ ਆਪਣਾ ਕੂਲ ਹੋ ਰਿਹਾ ਅਤੇ ਇੱਥੋਂ ਆਪਣਾ ਹੀਟਰ ਔਨ ਹੋ ਰਿਹਾ ਸੇਮ ਇੱਧਰ ਆ ਜਾਂਦਾ ਇੱਧਰ ਦਾ ਟੈਂਪਰੇਚਰ ਆਪਾਂ ਨੂੰ ਅਲੱਗ ਆ ਰਿਹਾ ਬਲਿੰਕ ਦੋਨੋਂ ਹੋਣਗੇ ਪਰ ਆਪਦੇ ਆਪਦੇ ਸਾਈਡ ਵਾਲੇ ਚੇਂਜ ਹੁੰਦਾ ਅਤੇ ਫੈਨ ਸਪੀਡ ਆਪਾਂ ਇੱਥੋਂ ਚੇਂਜ ਕਰ ਸਕਦੇ ਹਾਂ ਇੱਥੋਂ ਆਫ ਹੋ ਜਾਂਦਾ ਅਤੇ ਆਟੋ ਮਿਲ ਲੱਗ ਜਾਂਦਾ ਅਕੋਰਡਿੰਗਲੀ ਆਪਦੇ ਟੈਂਪਰੇਚਰ ਦੇ ਹਿਸਾਬ 'ਚ ਐਡਜਸਟ ਕਰ ਜਾਂਦੀ ਹੈ ਅਤੇ ਇੱਥੋਂ ਸਿੰਗਲ ਏ ਸੀ ਆਪਾਂ ਦੱਬ ਸਕਦੇ ਹਾਂ ਇਹ ਮੋਡ ਆ ਜਾਂਦੇ ਆਪਣੇ ਅਤੇ ਅੰਦਰ ਦੀ ਹਵਾ ਜਿਹੜੀ ਅਤੇ ਇੱਧਰ ਆਪਾਂ ਨੂੰ ਆ ਜਾਂਦਾ ਡੀਫੋਗਰ ਮਿਲ ਜਾਂਦਾ ਫਰੰਟ ਵਿੰਡ ਸਕਰੀਨ ਦਾ ਏਅਰ ਮਿਲ ਜਾਂਦੀ ਹੈ ਅਤੇ ਇੱਧਰ ਆਪਣੇ ਇਨਫੋਟੇਨਮੈਂਟ ਕੰਟਰੋਲਸ ਆ ਜਾਂਦੇ ਆ ਅਤੇ ਇੱਥੋਂ ਮਿਊਟ ਬਟਨ ਇੱਥੋਂ ਆਪਾਂ ਇਹਦੀ ਸਾਊਂਡ ਕਰ ਸਕਦੇ ਹਾਂ ਇਹਦੇ 'ਚ ਆਪਾਂ ਨੂੰ ਬਲੂਟੁੱਥ ਕਨੈਕਟੀਵਿਟੀ ਵੀ ਮਿਲ ਜਾਂਦੀ ਆ ਬੇਸਿਕਲੀ ਹਾਮਨ ਕਾਰਡਨ ਦਾ ਸਟੀਰੀਓ ਹੈ ਜਿਹੜਾ ਕਿ 9 ਅਲਪਾਈਨ ਸਪੀਕਰ ਦੇ ਨਾਲ ਯੂਟੀਲਾਈਜ਼ ਹੋ ਰਿਹਾ ਔਰ 9 ਅਲਪਾਈਨ ਸਪੀਕਰ ਵਿਦ 1 ਸਬਵੂਫਰ ਅਦਰ ਦੈਨ ਗੱਲ ਕਰਾਂ ਸਕਰੀਨਿੰਗ ਦੇ ਉੱਪਰ ਵੀ ਤੁਹਾਡੇ ਕੋਲ ਸਰਾਊਂਡਿੰਗ ਕੈਮਰਾ ਹੱਥ ਵਿੱਚ ਹੈਗਾ ਈਵਨ ਵਾਈਲਡ ਡਰਾਈਵਿੰਗ ਯੂ ਕੈਨ ਯੂਟੀਲਾਈਜ਼ ਸਕਰੀਨਿੰਗ ਕੈਮਰਾ ਉਹਦੇ ਨਾਲ ਤੁਹਾਨੂੰ ਜ਼ਿਆਦਾ ਬੈਟਰ ਵਿਜ਼ਨ ਆਏਗਾ ਕਈ ਵਾਰੀ ਕੁਛ ਹੁੰਦਾ ਕਿ ਸਾਡੇ ਕੋਲ ਬਲਾਈਂਡ ਸਪੋਟਸ ਨਜ਼ਰ ਨਹੀਂ ਆਉਂਦੇ ਤਾਂ ਆਪਾਂ ਇਸ ਨੂੰ ਕਾਰ ਦੇ ਵਿੱਚ ਵਾਈਲਡ ਡਰਾਈਵਿੰਗ ਹਿਊਜ ਕਰਵ ਲੈਂਦੇ ਹਾਂ ਤਾਂ ਉਹ ਇਹਦੇ ਵਿੱਚ ਆਪਾਂ ਕ੍ਰਿਸਟਲ ਕਲੀਅਰ ਕਲੈਰਿਟੀ ਦੇਖ ਸਕਦੇ ਹਾਂ ਕਾਫੀ ਜ਼ਿਆਦਾ ਜਿਵੇਂ ਪਿੱਛੇ ਖੜੇ ਆ ਉਹਨਾਂ ਦੀ ਜਿਵੇਂ ਰੀਅਰ ਕੈਮਰਾ ਯੂਜ਼ ਕਰ ਰਹੇ ਹਾਂ ਫਰੰਟ ਯੂਜ਼ ਕਰ ਰਹੇ ਹਾਂ ਇਹ ਮੈਂ ਸਿੰਗਲ ਵੀ ਯੂਜ਼ ਕਰ ਸਕਦਾ ਅਗਰ ਆਪਾਂ ਉੱਪਰਲੇ ਅਪਰੋਚਿੰਗ ਲੈਵਲ ਤੋਂ ਲਈਏ ਤਾਂ ਮੈਂ ਰੀਅਰ ਦਾ ਅਪਰੋਚਿੰਗ ਲੈਵਲ ਉੱਪਰ ਤੋਂ ਲਿਆ ਹੈਗਾ ਔਰ ਅਦਰ ਦੈਨ ਗੱਲ ਕਰਾਂ ਕਈ ਵਾਰੀ ਹੁੰਦਾ ਕਿ ਆਪਾਂ ਵਾਈਲਡ ਡਰਾਈਵਿੰਗ ਸਕਰੀਨਿੰਗ ਸਾਨੂੰ ਹਾਈਲਾਈਟਸ ਕਰਦੀਆਂ ਨੇ ਅੱਖਾਂ ਦੇ ਨਾਲ ਬਲਾਈਂਡ ਸਪੋਟ ਦੇ ਆਪਾਂ ਨਜ਼ਰ ਨਹੀਂ ਆਉਂਦਾ ਆਪਾਂ ਨੂੰ ਫੀਲ ਹੁੰਦਾ ਵੀ ਯਾਰ ਲਾਈਟਿੰਗ ਜ਼ਿਆਦਾ ਪੈ ਰਹੀ ਰਿਫਲੈਕਸ਼ਨ ਆ ਰਹੀ ਹੈ ਵਾਈਲਡ ਡਰਾਈਵਿੰਗ ਯੂ ਕੈਨ ਯੂਟੀਲਾਈਜ਼ ਸਕਰੀਨ ਆਫ ਬਟਨ ਹੈਗਾ ਸਕਰੀਨ ਆਫ ਆਪਾਂ ਨੂੰ ਇੱਥੇ ਮਿਲ ਜਾਂਦਾ ਤੇ ਸਕਰੀਨ ਦੇ ਆਫ ਹੋਣ ਦੇ ਨਾਲ ਸਿਰਫ ਸਕਰੀਨ ਆਫ ਹੋਈ ਹੈ ਵਟਸੋਐਵਰ ਇਜ਼ ਪਲੇਇੰਗ ਯੂ ਇਨ ਦ ਸਟੀਰੀਓ ਉਹ ਚੱਲਦਾ ਰਹੇਗਾ ਉਹ ਨਹੀਂ ਰੁਕੇਗਾ ਯਾਨੀ ਕਿ ਆਪਾਂ ਨੇ ਸਿਰਫ ਸਟੀਰੀਓ ਬੰਦ ਕਰ ਦਿੱਤਾ ਸਟੀਰੀਓ ਦੇ ਆਪਣੇ ਮਾਲ ਫੰਕਸ਼ਨਸ ਕੈਰੀ ਆਨ ਹੈ ਸਿਰਫ ਸਕਰੀਨਿੰਗ ਆਨ ਆਫ ਕੀਤੀ ਹੈ ਜਿਵੇਂ ਆਪਾਂ ਕਹਿ ਲਓ ਕਿ ਨਾਰਮਲੀ ਵਿੰਡੋ ਸਕਰੀਨ ਨੂੰ ਆਪਾਂ ਕਰ ਦਿੰਦੇ ਹਾਂ ਹਾਂਜੀ ਆਪਾਂ ਕਹਿ ਸਕਦੇ ਜਿਵੇਂ ਆਪਣੇ ਓਲਡ ਏਜ ਹੋ ਜਾਂਦੇ ਉਹਨਾਂ ਨੂੰ ਥੋੜਾ ਇਰੀਟੇਸ਼ਨ ਹੁੰਦੀ ਹੈ ਜਿਹੜੀ ਵਾਈਟ ਲਾਈਟ ਹੁੰਦੀ ਹੈ ਜਾਂ ਬਲੈਕ ਲਾਈਟ ਹੁੰਦੀ ਹੈ ਵੈਸੇ ਤਾਂ ਆਟੋਮੈਟਿਕ ਲਾਈਟਸ ਦੇ ਹਿਸਾਬ 'ਚ ਵੀ ਬਲੈਕ 'ਚ ਐਡਜਸਟ ਹੋ ਜਾਂਦਾ ਪਰ ਇੱਥੋਂ ਆਪਾਂ ਸਕਰੀਨ ਆਫ ਵੀ ਕਰ ਸਕਦੇ ਹਾਂ ਜਿਹੜਾ ਵੀ ਚੀਜ਼ ਚੱਲਦੀ ਹੈ ਬੈਕਗ੍ਰਾਉਂਡ ਹੋ ਗਿਆ ਜਿਵੇਂ ਮੋਬਾਈਲ 'ਚ ਆਪਾਂ ਬੈਕਗ੍ਰਾਉਂਡ ਐਪਸ ਰੱਖ ਸਕਦੇ ਤੇ ਉਹ ਸਾਰਾ ਕੁਝ ਚੱਲਦਾ ਹੀ ਰਹਿੰਦਾ ਇਹਦੇ 'ਚ ਗੱਲ ਕਰਦੇ ਆਪਾਂ ਜਿਹੜੀ ਵੈਂਟੀਲੇਸ਼ਨ ਦੀ ਜਿਹੜੀਆਂ ਦੀਆਂ ਫਰੰਟ ਦੋ ਸੀਟਸ ਆ ਉਹ ਵੈਂਟੀਲੇਸ਼ਨ ਸਿਸਟਮ ਵਾਲੀ ਆ ਜਾਂਦੀ ਤੇ ਉਹ ਆਪਣਾ ਇੱਥੋਂ ਕੰਫਰਟ ਆਪਾਂ ਕਰ ਸਕਦੇ ਤੇ ਜਿਹਨੇ ਇੱਥੋਂ ਮੈਨੂਅਲੀ ਨਹੀਂ ਕਰਨਾ ਸੋ ਆਟੋ ਹੋ ਜਾਂਦਾ ਇੱਥੋਂ ਆਪਾਂ ਫੈਨ ਸਪੀਡ ਕਰ ਸਕਦੇ ਹਾਂ ਚੇਂਜ ਤੇ ਇੱਕ ਸਿੰਗਲ ਵਾਲਾ ਆਪਾਂ ਨੂੰ ਡਿਊਲ ਜ਼ੋਨ ਵਿੱਚ ਮਿਲ ਜਾਂਦਾ ਇੱਥੋਂ ਆਪਾਂ ਹੀਟਿੰਗ ਚੇਂਜ ਕਰ ਸਕਦੇ ਹਾਂ ਜਿਹੜੀ ਵੈਂਟੀਲੇਸ਼ਨ ਸੀਟਸ ਕਰ ਸਕਦੇ ਹਾਂ ਇੱਥੋਂ ਆਪਾਂ ਨੂੰ ਸਾਰੇ ਇਹਦੇ ਐਪਸ ਮਿਲ ਜਾਂਦੇ ਆ ਜਿਹੜੇ ਆ ਜਾਂਦੇ ਆ ਸਾਰਾ ਐਫ ਐਮ ਰੇਡੀਓ ਡਰਾਈਵਰ ਵੈਂਟਸ ਆ ਜਾਂਦੇ ਫੋਨ ਦਾ ਆ ਜਾਂਦਾ ਸਾਰਾ ਰੀਅਰ ਵਿਊ ਕੈਮਰਾ ਆ ਜਾਂਦਾ ਨੈਵੀਗੇਸ਼ਨ ਸਿਸਟਮ ਆ ਗਈ ਤੇ ਇਹਦੇ 'ਚ ਐਪਲ ਐਂਡਰਾਇਡ ਦੋਨੋਂ ਹੈਗੇ ਤੇ ਐਫ ਐਮ ਆ ਜਾਂਦਾ ਇੱਥੇ ਆਪਾਂ ਨੂੰ ਐਪਲ ਕਨੈਕਟੀਵਿਟੀ ਆ ਗਈ ਤੇ ਬਾਕੀ ਸਪੀਕਰ ਇਹਦੇ ਤੁਹਾਨੂੰ ਐਂਡ ਤੇ ਦਿਖਾਵਾਂਗੇ ਕਾਪੀਰਾਈਟ ਕਰਕੇ ਉਹ ਗਾਣਾ ਉਸ ਤਰ੍ਹਾਂ ਦਾ ਲਾ ਕੇ ਦਿਖਾਉਂਦੇ ਹਾਂ ਆਪਣੀ ਹੋਮ ਸਕਰੀਨ ਆ ਗਈ ਇਹਦੇ ਨਾਲ ਜਿਹੜਾ ਫੋਨ ਕਨੈਕਟੀਵਿਟੀ ਸ਼ੋਅ ਹੋ ਜਾਂਦੀ ਹੈ ਇੱਥੇ ਆਪਣਾ ਇਨਫੋਟੇਨਮੈਂਟ ਸਿਸਟਮ ਆ ਗਿਆ ਤੇ ਇੱਥੇ ਨੈਵੀਗੇਸ਼ਨ ਆਪਾਂ ਨੂੰ ਨਾਲ ਸ਼ੋਅ ਕਰਦਾ ਹੀ ਰਹਿੰਦਾ ਇਹ ਤੇ ਟਾਈਮਿੰਗ ਆ ਜਾਂਦੀ ਹੈ ਆਪਣੀ ਇੱਥੇ ਵੌਇਸ ਕਮਾਂਡ ਆ ਜਾਂਦੀ ਹੈ ਇਹਦੇ 'ਚ ਇਹਦੇ 'ਚ ਆਪਾਂ ਨੂੰ ਪੈਨਰੋਮਿਕ ਸਨਰੂਫ ਮਿਲ ਜਾਂਦਾ ਸਿੰਗਲ ਪ੍ਰੈਸ ਤੇ ਇਹਨੂੰ ਆਪਾਂ ਇੱਕ ਸ਼ਟਰ ਖੋਲ ਸਕਦੇ ਹਾਂ ਇਹਦਾ ਤੇ ਬਾਅਦ 'ਚ ਇੱਕ ਸਿੰਗਲ ਪ੍ਰੈਸ ਤੇ ਫਿਰ ਇਹਦਾ ਸਾਰਾ ਸ਼ਟਰ ਜਿਹੜਾ ਓਪਨ ਹੋ ਜਾਂਦਾ ਵਾਈਡ ਐਂਗਲ 'ਚ ਜਾ ਵੜਦਾ ਤੇ ਉਦੋਂ ਬਾਅਦ 'ਚ ਆਪਾਂ ਗੱਲ ਕਰਦੇ ਸਨਰੂਫ ਦੀ ਤੇ ਜਿਹੜਾ ਆਪਾਂ ਥੋੜਾ ਜਿਹਾ ਉੱਪਰ ਚੱਕਦੇ ਹੁੰਦੇ ਤਾਂ ਇਹ ਜਿਹੜਾ ਆਪਣਾ ਬਟਨ ਆ ਜਾਂਦਾ ਇੱਥੋਂ ਆਪਾਂ ਥੋੜਾ ਜਿਹਾ ਉੱਪਰ ਕਰ ਸਕਦੇ ਹਾਂ ਇਹਨੂੰ ਤੇ ਬਾਅਦ 'ਚ ਜਿਹੜਾ ਆਪਾਂ ਖੋਲਣਾ ਇਹਨੂੰ ਸਿੰਗਲ ਤੇ ਇਹਦਾ ਸਾਰਾ ਖੋਲੇ ਜਾਂਦਾ ਆਟੋ ਹੈਗਾ ਜਿਹੜਾ ਵਨ ਟੱਚ ਆਪਾਂ ਨੂੰ ਸਮੂਥ ਟੱਚ ਮਿਲਦਾ ਇਹਦੇ 'ਚ ਤੇ ਜੇ ਆਪਾਂ ਪ੍ਰੈਸ ਕਰਨਾ ਤਾਂ ਇਹਨੂੰ ਥੱਲੇ ਨੂੰ ਕਰਨਾ ਤੇ ਆਈ ਆਪਾਂ ਸਾਰਾ ਇਹਦਾ ਬੰਦ ਕਰ ਸਕਦੇ ਤੇ ਜਿਹੜਾ ਵੈਨਿਟੀ ਮਿਰਰ ਆਪਾਂ ਨੂੰ ਇਧਰਲੇ ਪਾਸੇ ਇਹਦਾ ਮਿਲਦਾ ਪਰ ਕੋਈ ਲਾਈਟ ਨਹੀਂ ਮਿਲਦੀ ਇੱਥੇ ਆਪਾਂ ਨੂੰ ਮਾਈਕ ਆ ਜਾਂਦਾ ਜਿਹੜਾ ਆਪਾਂ ਬਲੂਟੁੱਥ ਕਨੈਕਟੀਵਿਟੀ ਦੇ ਨਾਲ ਤੇ ਇਹ ਇਹਨਾਂ ਨੇ ਵਧੀਆ ਵੀ ਜਿਹੜਾ ਆਪਾਂ ਨੂੰ ਇੱਧਰ ਵੀ ਦਿੱਤਾ ਇਹਨਾਂ ਨੇ ਵੈਨਿਟੀ ਮਿਰਰ ਤੇ ਇੱਥੋਂ ਆਪਾਂ ਇਹਨੂੰ ਐਡਜਸਟ ਕਰ ਸਕਦੇ ਅਕੋਰਡਿੰਗਲੀ ਤੇ ਇਹ ਬੜੀ ਵਧੀਆ ਚੀਜ਼ ਹੈ ਜਿਵੇਂ ਆਪਣਾ ਸਨ ਬਲਾਈਂਡ ਇੱਧਰ ਕਈ ਵਾਰ ਸਨ ਆਪਾਂ ਨੂੰ ਇੱਥੇ ਮਿਲ ਜਾਂਦਾ ਤੇ ਇਹ ਆਪਣਾ ਨਹੀਂ ਪਹੁੰਚਦਾ ਹੁੰਦਾ ਸੋ ਆਪਾਂ ਇਹਨੂੰ ਐਡਜਸਟ ਕਰ ਸਕਦੇ ਹਾਂ ਅਕੋਰਡਿੰਗਲੀ ਸੇਮ ਹੀ ਇੱਧਰਲੇ ਲਈ ਹੈ ਇੱਥੋਂ ਆਪਾਂ ਖੋਲ ਸਕਦੇ ਹਾਂ ਤੇ ਇਹਨੂੰ ਆਪਾਂ ਐਡਜਸਟ ਕਰ ਸਕਦੇ ਹਾਂ ਬਹੁਤ ਇਹ ਨਵੀਂ ਟੈਕਨੋਲੋਜੀ ਆਈ ਹੈ ਜਿਹੜਾ ਇਹ ਐਡਜਸਟ ਹੋ ਜਾਂਦਾ
ਤੇ ਅਕੋਰਡਿੰਗਲੀ ਤੁਸੀਂ ਕਰ ਸਕਦੇ ਹੋ ਆਪਦੇ ਐਡਜਸਟ ਇੱਥੋਂ ਤੇ ਇਹ ਆਪਾਂ ਨੂੰ ਫਿਰ ਮੈਟ ਕਰੋਮ ਚ ਮਿਲ ਜਾਂਦਾ ਹੈ ਆਪਾਂ ਨੂੰ ਪਿਓਰ ਕਰੋਮ ਨੀਗਾ ਥੋੜਾ ਜਿਹਾ ਮੈਟ ਫਿਨਿਸ਼ ਲੈਂਦਾ ਨੀਗਾ ਇਹਦੇ ਕਰਕੇ ਮੈਨੂੰ ਥੋੜਾ ਜਿਹਾ ਠੀਕ ਲੱਗਿਆ ਤੇ ਹੁਣ ਆਪਾਂ ਇਹਦੇ ਪਿਛਲੀ ਸੀਟ ਤੇ ਚੱਲਦੇ ਪਰ ਜਿਹੜੀ ਮੈਂ ਤੁਹਾਨੂੰ ਚੀਜ਼ ਦਿਖਾਉਣਾ ਚਾਹੁੰਦਾ ਸੀ ਜਿਹੜਾ ਆਪਣਾ ਬਾਕੀ ਕਰਾਂ ਦਿੰਦਾ ਉਹ ਸਿਰਫ ਇੱਥੋਂ ਤੱਕ ਹੁੰਦਾ ਤੇ ਇਹਦੇ ਕਾਫੀ ਉੱਪਰ ਤੱਕ ਇਹਦੇ ਕਰਕੇ ਆਪਾਂ ਨੂੰ ਕਾਫੀ ਲਗਜ਼ਰੀ ਫੀਲ ਹੁੰਦਾ ਤੇ ਇੱਥੇ ਆਪਾਂ ਨੂੰ ਇੱਕ ਵਾਇਰਲੈਸ ਚਾਰਜਰ ਵੀ ਮਿਲ ਜਾਂਦਾ ਇਹਦੇ ਨਾਲ ਤੇ ਆਪਾਂ ਵਿਦ ਕੇਬਲ ਵੀ ਲਗਾ ਸਕਦੇ ਹਾਂ ਇਹਨੂੰ ਤੇ ਦੋ ਕੱਪ ਹੋਲਡਰ ਮਿਲ ਜਾਂਦੇ ਕੱਪ ਹੋਲਡਰ ਵੀ ਆਪਾਂ ਕਾਫੀ ਵੱਡਾ ਕੱਪ ਸਟੋਰ ਕਰ ਸਕਦੇ ਤੇ ਇਹਦੇ ਨਾਲ ਇੱਕ ਸਪੋਰਟ ਮਿਲਦੀ ਹੈ ਇੱਥੇ ਆਪਾਂ ਮੋਬਾਈਲ ਆਪਦਾ ਪਲੇਸ ਕਰ ਸਕਦੇ ਹਾਂ ਤੇ ਸਟੋਰੇਜ ਥੋੜ੍ਹੀ ਜਿਹੀ ਮੈਨੂੰ ਇਹਦੇ 'ਚ ਘੱਟ ਲੱਗਦੀ ਹੈ ਬਈ ਜਿਵੇਂ ਫੋਰਚੂਨਰ ਦੇ ਹੁੰਦੀ ਆ ਵਾਹਵਾ ਜ਼ਿਆਦਾ ਸਟੋਰੇਜ ਮਿਲ ਜਾਂਦੀ ਹੈ ਇਹਦੇ ਥੋੜ੍ਹੀ ਜਿਹੀ ਘੱਟ ਆ ਸਟੋਰੇਜ ਤੇ ਆਹ ਵੀ ਕਾਫੀ ਹੈਵੀ ਆ ਲੈਦਰ ਵਾਲਾ ਐਡਜਸਟੇਬਲ ਇਹ ਆਪਾਂ ਨੂੰ ਮਿਲ ਜਾਂਦਾ ਇੱਥੇ ਤੇ ਸਟੋਰੇਜ ਵੱਲੋਂ ਜਿਵੇਂ ਮੈਂ ਦੱਸਿਆ ਬਈ ਥੋੜ੍ਹੀ ਜਿਹੀ ਘੱਟ ਹੈ ਇਹਦੇ 'ਚ ਗਲੋਬ ਬਾਕਸ ਵੀ ਜ਼ਿਆਦਾ ਕੁਛ ਵੱਡਾ ਨਹੀਂ ਮਿਲਦਾ ਆਪਾਂ ਨੂੰ ਠੀਕ ਜਿਹਾ ਗਲੋਬ ਬਾਕਸ ਮਿਲ ਜਾਂਦਾ ਤੇ ਇਹਦੇ 'ਚ ਆਪਾਂ ਨੂੰ ਕੂਲਿੰਗ ਵਾਲਾ ਨਹੀਂ ਸਿਸਟਮ ਨਹੀਂ ਮਿਲਦਾ ਇਹਦੇ 'ਚ ਸਿੰਪਲ ਗਲੋਬ ਬਾਕਸ ਮਿਲ ਜਾਂਦਾ ਇਹਦੇ ਨਾਲ ਸਪੀਕਰ ਦਾ ਤੁਹਾਨੂੰ ਉਹਨਾਂ ਨੇ ਦੱਸ ਦਿੱਤਾ ਅਲਪਾਈਨ ਦੇ ਆਪਾਂ ਨੂੰ 9 ਸਪੀਕਰ ਮਿਲ ਜਾਂਦੇ ਵਿਦ ਸਬ ਵੂਫਰ ਤੇ ਇੱਥੋਂ ਆਪਾਂ ਇਧਰਲੇ ਪਾਸੋਂ ਵੀ ਇੱਧਰੋਂ ਵੀ ਆਪਾਂ ਲੌਕ ਅਨਲੌਕ ਕਰ ਸਕਦੇ ਹਾਂ ਇੱਥੋਂ ਇੱਧਰ ਆਪਣਾ ਵਿੰਡੋ ਐਡਜਸਟੇਬਲ ਆ ਗਿਆ ਇੱਧਰ ਤੇ ਇੱਥੇ ਆਪਾਂ ਨੂੰ ਬੋਟਲ ਹੋਲਡਰ ਮਿਲ ਜਾਂਦਾ ਇਹਦੇ ਵਿੱਚ ਥੋੜ੍ਹੀ ਜਿਹੀ ਸਪੇਸ ਰੱਖਣ ਨੂੰ ਮਿਲ ਜਾਂਦਾ ਬੋਟਲ ਹੋਲਡਰ ਮੈਨੂੰ ਇਹਦਾ ਛੋਟਾ ਲੱਗ ਰਿਹਾ ਇਹਦੇ 'ਚ ਮਤਲਬ ਹਾਰਡਲੀ 1 ਲੀਟਰ ਵਾਲੀ ਬੋਤਲ ਵੀ ਮਸਾ ਹੀ ਆਊਗੀ ਸੋ ਹਾਫ ਲੀਟਰ ਵਾਲੀ ਬੋਤਲ ਤੁਸੀਂ ਇੱਥੇ ਪਲੇਸ ਕਰ ਸਕਦੇ ਹੁਣ ਇਹਨਾਂ ਦੇ ਅਕੋਰਡਿੰਗਲੀ ਇਹਨਾਂ ਨੇ ਸੀਟ ਐਡਜਸਟ ਕੀਤੀ ਹੋਈ ਇਹਦੇ ਪਿੱਛੇ ਮੈਨੂੰ ਕਾਫੀ ਵਧੀਆ ਨੀ ਰੂਮ ਮਿਲ ਰਹੀ ਹੈ ਤੇ ਹੈਡ ਸਪੇਸ ਦੀ ਗੱਲ ਕਰੀਏ ਉਹ ਵੀ ਵਧੀਆ ਮਿਲ ਰਹੀ ਹੈ ਤੇ ਆਪਾਂ ਗੱਲ ਕਰਦੇ ਹਾਂ ਕਈ ਵਾਰ ਪੱਗ ਵਾਲੇ ਬੰਦੇ ਨੂੰ ਹੈਡ ਸਪੇਸ ਦੀ ਪ੍ਰੋਬਲਮ ਆਉਂਦੀ ਹੁੰਦੀ ਹੈ ਤੇ ਵੀਰੇ ਦਾ ਹੁਣ ਬਹੁਤ ਉੱਤੇ ਹੈਡ ਸਪੇਸ ਕਾਫੀ ਪਈ ਹੈ ਜਿਵੇਂ ਬਾਹਰੋਂ ਦੇਖਣ 'ਚ ਇਹਦੀ ਹਾਈਟ ਇੰਨੀ ਨਹੀਂ ਹੈ ਤੇ ਇੱਥੇ ਆਪਾਂ ਨੂੰ ਇੱਕ ਨੈੱਟ ਪ੍ਰੋਵਾਈਡ ਹੋ ਜਾਂਦਾ ਇਹਦੇ ਕਾਫੀ ਵਧੀਆ ਕੁਆਲਿਟੀ ਦਾ ਨੈੱਟ ਹੈ ਇਹ ਇੱਥੇ ਜਿਵੇਂ ਹੁਣ ਆਪਾਂ ਇਹ ਵੀ ਐਂਟੀ ਪਿੰਚ ਹੈ ਅਗਰ ਮੰਨ ਲਓ ਕਈ ਵਾਰੀ ਅਨਸਰਟਨਿਟੀ ਨਾਲ ਬੰਦਾ ਹੱਥ ਬਾਹਰ ਕੱਢਦਾ ਜਾਂ ਕਈ ਵਾਰੀ ਖੜਾ ਹੋਣਾ ਚਾਹੁੰਦਾ ਤਾਂ ਆਪਾਂ ਉਧਰੋਂ ਦੇ ਫੰਕਸ਼ਨ ਆਪਰੇਟ ਵੀ ਕਰ ਦਿੱਤਾ ਤਾਂ ਐਂਟੀ ਪਿੰਚ ਹੋਣ ਦੇ ਨਾਤੇ ਇਹ ਰੀਅਰ ਬੈਕ ਮਾਰ ਦਿੰਦੀਆਂ ਔਰ ਇਹਦੀਆਂ ਜਿਹੜੀਆਂ ਦੋਨੋਂ ਪਾਰ ਵਿੰਡੋਜ਼ ਨੇ ਜਿਹੜੀਆਂ ਫਰੰਟ ਵਾਲੀਆਂ ਇਹ ਵੀ ਐਂਟੀ ਪਿੰਚ ਹੈਗੀਆਂ ਨੇ ਕੰਫਰਟੇਬਲੀ ਅਗਰ ਮੈਂ ਕਈ ਵਾਰੀ ਹੁੰਦਾ ਕਿ ਕਈ ਵਾਰ ਕੋਈ ਬੱਚੇ ਦਾ ਜਿਵੇਂ ਹੱਥ ਆ ਜਾਂਦਾ ਉਸ ਹਿਸਾਬ ਚ ਥੋੜਾ ਜਿਹਾ ਇਹਨਾਂ ਨੇ ਖਿਆਲ ਚ ਰੱਖਿਆ ਵੀ ਜਿਵੇਂ ਹੁਣ ਮੈਂ ਇੱਥੋਂ ਵੀ ਹੱਥ ਲਾ ਦੂੰਗਾ ਤੇ ਬੈਕ ਮੁੜ ਜਾਂਦੀ ਆ ਇਹ ਵਾਪਸ ਚਲੇ ਜਾਂਦੀ ਤੇ ਜਿਹੜਾ ਉਵੇਂ ਇਹਦਾ ਇਹ ਜਿਹੜਾ ਸ਼ਟਰ ਮਿਲ ਜਾਂਦਾ ਇਹਦਾ ਆਪਣਾ ਇਹ ਵੀ ਐਂਟੀ ਪਿੰਚ ਵਾਲਾ ਹੀ ਆ ਜਾਂਦਾ ਆਪਣੇ ਕੋਲ ਤੇ ਇੱਧਰ ਵੀ ਰੀਡਿੰਗ ਲਾਈਟਸ ਆਪਾਂ ਨੂੰ ਇਹ ਗ੍ਰੈਬਿੰਗ ਹੈਂਡਲ ਦੇ ਵਿੱਚ ਮਿਲ ਜਾਂਦੀਆਂ ਤੇ ਇੱਥੇ ਆਪਣਾ ਉਹ ਆ ਜਾਂਦਾ ਆਪਾਂ ਕੋਈ ਵੀ ਸਟੋਰੇਜ ਇੱਥੇ ਆਪਾਂ ਕਰ ਸਕਦੇ ਹਾਂ ਇਹਨੂੰ ਤੇ ਸੀਟਸ ਦੇ ਵਿੱਚ ਵੀ ਆਪਾਂ ਨੂੰ ਸਟੋਰੇਜ ਕਾਫੀ ਮਿਲ ਜਾਂਦੀ ਹੈ ਇਹਦੇ ਵਿੱਚ ਦੂਸਰੀ ਸੀਟਸ ਤੇ ਵੀ ਤੇ ਗੱਲ ਕਰਦੇ ਹਾਂ ਜਿਹੜੀਆਂ ਇਹਦੀਆਂ ਸੀਟਸ ਨੇ ਇਹ ਪੂਰੀਆਂ ਫੋਲਡ ਹੋ ਜਾਂਦੀਆਂ ਦੋਵੇਂ ਪਾਸੋਂ ਜੇ ਆਪਾਂ ਬੈਕ ਐਂਡ ਰੀਅਰ ਸਾਈਡ ਦੀ ਐਂਟਰੀ ਕਰਨੀ ਆ ਤੇ ਇੱਥੋਂ ਸਿੰਗਲ ਤੇ ਆਪਾਂ ਇੱਥੋਂ ਕਰ ਸਕਦੇ ਹਾਂ ਜਿਹੜੀ 60% ਰੇਸ਼ੋ ਵਾਲੀ ਹੈ ਇਹ ਵੀ ਫੋਲਡ ਹੋ ਜਾਂਦੀ ਹੈ ਤੇ ਉਵੇਂ 40% ਵਾਲੀ ਵੀ ਹੋ ਜਾਂਦੀ ਹੈ ਤੇ ਜੇ ਆਪਾਂ ਨੂੰ ਇੱਥੇ ਰੱਖਦੇ ਹਾਂ ਤਾਂ ਜਿਹੜਾ ਇਹਨਾਂ ਦਾ ਲੈਵਲ ਆ ਇਹ ਆਪਣਾ ਪੂਰਾ ਬਰਾਬਰ ਆ ਜਾਂਦਾ ਇੱਥੇ ਜੇ ਕੋਈ ਵੀ ਐਡਵੈਂਚਰ ਤੇ ਜਾਂਦਾ ਵੀ ਆ ਜਾਂ ਜਿਹੜੇ ਦੋ ਤਿੰਨ ਜਾਣੇ ਜਾਂਦੇ ਤੇ ਉਹ ਇੱਥੇ ਕੁਝ ਗੱਦਾ ਟਾਈਪ ਲਾ ਕੇ ਸਿੱਧਾ ਆ ਜਾਂਦਾ ਜੇ ਇੰਡੈਵਰ ਦੇ ਹੁੰਦੀਆਂ ਸੀ ਫੋਰਚੂਨਰ ਦੇ ਆਪਾਂ ਨੂੰ ਇਹ ਚੀਜ਼ ਨਹੀਂ ਮਿਲਦੀ ਉਹ ਇਹਦੇ 'ਚ ਪਲੱਸ ਪੁਆਇੰਟ ਆ ਜਾਂਦਾ ਤੇ ਇੱਥੇ ਆਪਾਂ ਨੂੰ ਚਾਈਲਡ ਸੀਟ ਦਾ ਵੀ ਮਿਲ ਇੱਥੇ ਆਪਾਂ ਐਡਜਸਟ ਕਰ ਸਕਦੇ ਹਾਂ ਹੁੱਕਸ ਮਿਲ ਜਾਂਦੀਆਂ ਇੱਥੇ ਉਵੇਂ ਇਹ ਸੀਟ ਐਡਜਸਟ ਹੋ ਜਾਂਦੀ ਹੈ ਰੀਅਰ ਸੀਟ ਤੇ ਬਹਿੰਦਾ ਉਹਦਾ ਹੱਥ ਇੱਥੋਂ ਤੱਕ ਨਹੀਂ ਪਹੁੰਚਦਾ ਤੇ ਉਹਨੂੰ ਇੱਥੇ ਆਪਾਂ ਨੂੰ ਮਿਲ ਜਾਂਦਾ ਇੱਥੋਂ ਆਪਾਂ ਉਹ ਵੀ ਐਡਜਸਟ ਕਰ ਸਕਦਾ ਵੀ ਜੇ ਬਾਹਰ ਕੋਈ ਨਹੀਂ ਉਹਨਾਂ ਨੂੰ ਬਾਹਰ ਕੱਢਣ ਵਾਲਾ ਹੈਗਾ ਤੇ ਉਹ ਚੀਜ਼ ਆਪਾਂ ਨੂੰ ਇੱਥੇ ਮਿਲ ਜਾਂਦੀ ਆ ਤੇ ਲੈਦਰ ਵਾਲੀਆਂ ਇਹਦੇ 'ਚ ਸੀਟ ਮਿਲ ਜਾਂਦੀਆਂ ਆਪਾਂ ਨੂੰ ਪਿੱਛੇ ਪੂਰੇ ਵਧੀਆ ਫਾਈਨ ਲੈਦਰ ਕੁਆਲਿਟੀ ਮਿਲਦੀ ਹੈ ਇਹਦੇ 'ਚ ਤੇ ਬੈਕ ਤੇ ਆਪਾਂ ਨੂੰ ਏਸੀ ਵੈਂਟਸ ਮਿਲ ਜਾਂਦੇ ਤੇ ਇੱਥੇ ਇੱਕ USB ਟਾਈਪ ਚਾਰਜਰ ਮਿਲ ਜਾਂਦਾ ਤੇ ਇੱਥੇ ਆਪਾਂ ਨੂੰ ਜੀਪ ਦਾ ਇੱਕ ਲੋਗੋ ਬਣਿਆ ਮਿਲ ਜਾਂਦਾ ਇੱਥੇ ਤੇ ਕਾਫੀ ਇੰਪ੍ਰੈਸਿਵ ਆ ਜਿਹੜਾ ਇਹ ਲੋਗੋ ਬਣਿਆ ਆਪਾਂ ਨੂੰ 12 ਵੋਲਟ ਦਾ ਇਹਦੇ 'ਚ ਆਪਾਂ ਨੂੰ ਚਾਰਜਰ ਵੀ ਮਿਲ ਜਾਂਦਾ ਇੱਥੇ ਤੇ USB ਵਾਲਾ ਤਾਂ ਹੈਗਾ ਹੀ ਆ ਤੇ ਇਸ ਲੋਗੋ ਬਾਰੇ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ ਪਹਿਲਾਂ ਤੇ ਹੋਰ ਵੀ ਇਸ ਤਰ੍ਹਾਂ ਦੇ ਲੋਗੋ ਜਿਹੜੇ ਦਿਖਾਉਂਦੇ ਆ ਜਾਣਿਆ ਜਾਂਦਾ ਕਿ ਜੀਪ ਬੇਸਿਕਲੀ 1941 ਦਾ ਬ੍ਰਾਂਡ ਹੈਗਾ 1941 ਦੇ ਵਿੱਚ ਵਰਲਡ ਵਾਰ 2 ਦੇ ਵਿੱਚ ਜੀਪ ਬੇਸਿਕਲੀ ਪ੍ਰੋਮੋਟ ਕੀਤੀ ਗਈ ਸੀ ਉਸ ਤੋਂ ਬਾਅਦ ਇਹ ਕੰਟੀਨਿਊਸਲੀ USA ਦਾ ਬ੍ਰਾਂਡ ਇੰਡੀਆ ਦੇ ਵਿੱਚ ਇਨਹੈਂਸ ਹੋਇਆ ਗਲੋਬਲ ਵਾਈਜ਼ 2016 ਦੇ ਵਿੱਚ ਅੱਜ ਅਸੀਂ 2022 'ਚ ਖੜੇ ਹਾਂ ਸਾਡੀ ਕੋਈ ਵੀ ਕਾਰ ਈਵਨ ਜੀਪ ਦੇ ਵਿੱਚ ਜਿਹੜੀ ਯੂਜ਼ ਹੋ ਰਹੀ ਹੈ ਉਹਨਾਂ ਦੇ ਵਿੱਚ ਜਿਹੜੇ ਪਰਮਾਨੈਂਟ ਇਹਨਾਂ ਦੇ ਈਸਟਰ ਐਗ ਯੂਜ਼ ਕੀਤੇ ਜਾਂਦੇ ਨੇ ਆਹ ਮੈਂ ਇੱਕ ਪਹਿਲਾਂ ਈਸਟਰ ਐਗ ਦਿਖਾਉਣਾ ਚਾਹੁੰਦਾ ਹਰ ਕਾਰ ਦਾ ਆਪੋ ਆਪਣਾ ਈਸਟਰ ਐਗ ਹੁੰਦਾ ਇਹਦੇ ਵਿੱਚ ਜਿਵੇਂ ਕਿ ਰੀਅਰ ਵਿੰਡਸ਼ੀਲਡ ਦੇ ਵਿੱਚ ਦਿਖਾਇਆ ਗਿਆ ਸ਼ੇਰ ਸੋ ਕਹਿਣ ਤੋਂ ਭਾਵ ਇਹ ਕਾਰ ਦ ਵਨ ਐਂਡ ਓਨਲੀ ਜਿਵੇਂ ਕਿ ਇਹਦਾ ਟੈਗਲਾਈਨ ਵੀ ਆ ਦ ਕਾਰ ਇਜ਼ ਵਨ ਐਂਡ ਓਨਲੀ ਕਿਉਂਕਿ ਸ਼ੇਰ ਆਪਣਾ ਜੰਗਲ ਦਾ ਰਾਜਾ ਇਕੱਲਾ ਹੁੰਦਾ ਸੋ ਇਸੇ ਤਰ੍ਹਾਂ ਹੀ ਹੋਰ ਵੀ ਇਹਦਾ ਈਸਟਰ ਐਗ ਇਹ ਮੈਂ ਤੁਹਾਨੂੰ ਦੱਸਿਆ ਸੀ ਜਿਵੇਂ ਤੱਕ ਜੀਪ ਇਸ ਵਨ ਐਂਡ ਓਨਲੀ ਕਾਰ ਆ ਤੇ ਇੱਕ ਡਰਾਈਵ ਫੀਅਰਲੈਸ ਇਹਦੀ ਆਪਾਂ ਨੂੰ ਡਰਾਈਵ ਮਿਲ ਜਾਂਦੀ ਆ ਇੱਕ ਈਸਟਰ ਐਗ ਸਾਡੇ ਇੱਥੇ ਆ ਦਿਖਾਇਆ ਗਿਆ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਹ ਇੱਕ ਆਪਣਾ ਲੇਜ਼ਰ ਹਾਂਜੀ ਆ ਜਾਂਦੀ ਆ ਜਿਹਦਾ ਇਹ ਦਿਖਾਉਣ ਦਾ ਰੀਜ਼ਨ ਇਹ ਹੈ ਕਿ ਕਾਰ ਦੇ ਵੀ ਇੱਕ ਅਜਿਹੀ ਹੀ ਪਕੜ ਹੈ ਜੇ ਤੁਸੀਂ ਕਾਰ ਨੂੰ ਕਿਸੇ ਵੀ ਆਫਰੋਡਿੰਗ ਟਰੈਕ 'ਤੇ ਲੈ ਕੇ ਜਾਂਦੇ ਹੋ
ਜਿਹੜੇ ਅਲਪਾਈਨ ਦੇ ਇਹਦੇ 9 ਸਪੀਕਰ ਲੱਗੇ ਤੇ ਵਿਦ ਸਬ ਵੂਫਰ ਆ ਜਾਂਦਾ ਇਹਦੇ ਚ ਤੇ ਉਹਦੀ ਵੌਇਸ ਕੁਆਲਿਟੀ ਦੇਖੋ ਸਾਊਂਡ ਵਾਲਾ ਆਪਾਂ ਨੂੰ ਇਧਰ ਆ ਜਾਂਦਾ ਇੱਥੋਂ ਆਪਾਂ ਕਰ ਸਕਦੇ ਜਿਵੇਂ ਕਿ ਹੁਣ ਮੈਂ ਇੱਥੋਂ ਪ੍ਰੈਸ ਕਰ ਰਿਹਾ ਸਾਊਂਡ ਵੱਧ ਰਹੀ ਆ ਕਿਉਂ ਨਾ ਤੂੰ ਦੇਖੇ ਦਿਲ ਦਾ ਹਾਲ ਮੇਰਾ साउंड क्वालिटी मिल जाती है। हुण तुसीं देख ही लिया व्लॉग च जिवें मैनूं नहीं पता भी ऑडिबल होगी थ्रू मोबाइल पर जिहड़ी वैसे फील आउंदी आ ओह मतलब अल्टीमेट चीज़ है एक तरह की जिवें आपां नूं कोई कार इहदे कंपैरिजन इन्नी नहीं चंगी साउंड क्वालिटी नहीं दिंदी ते इहदे अपर लैवल च आउंदियां अल्पाइन दे काफ़ी वधिया क्वालिटी दे स्पीकर मिल जांदे इहदे च ते हुण तुहानूं इहदा ड्राइविंग एक्सपीरियंस दसदे आ ते बाकी उदों पहलां आपां हजे कार ओह अवेलेबल नहीं हुई ते आउंदी उहनां चिर आपां इहदी सर्विस कोस्ट डिस्कस करदे आ जिहड़ी इहदा मेंटेनेंस पैंदा ते आफ्टर सेल सर्विसिज इहदी आपां नूं की कुछ मिलदा इहदे बारे ਉਹ ਤੁਹਾਨੂੰ ਇਹ ਦੱਸਣਗੇ। ਆਪਾਂ ਗੱਲ ਕਰਦੇ ਹਾਂ ਮੈਂਟੇਨੈਂਸ ਕੋਸਟ ਇਹਦੀ ਕੀ ਮੈਂਟੇਨੈਂਸ ਪੈਂਦੀ ਹੈ ਕਿਉਂਕਿ ਆਫਟਰ ਸੇਲ ਸਰਵਿਸਿਜ਼ ਆਪਾਂ ਨੂੰ ਵਧੀਆ ਮਿਲਦੀਆਂ ਫਿਰ ਹੀ ਆਪਾਂ ਸੋਚਦੇ ਹਾਂ ਵੀ ਗੱਡੀ ਬਾਰੇ ਜਾਣ ਬਾਰੇ ਜਿਵੇਂ ਕਈ ਕੰਪਨੀਜ਼ ਹੈਗੀਆਂ ਹਜੇ ਤੱਕ ਆਫਟਰ ਸਰਵਿਸ ਨਹੀਂ ਦਿੰਦੀਆਂ ਅਤੇ ਹਾਲਾਂਕਿ ਇਹ ਇੰਟਰਨੈਸ਼ਨਲ ਬ੍ਰਾਂਡ ਆ ਅਤੇ ਇਹਨਾਂ ਦਾ ਮੈਂਟੇਨੈਂਸ ਕੋਸਟ ਕਾਫ਼ੀ ਹੱਦ ਤੱਕ ਕਾਰ ਦੇ ਅਕੋਰਡਿੰਗ ਠੀਕ ਹੈ ਜਿੱਥੋਂ ਤੱਕ ਆਪਾਂ ਦੱਸਿਆ ਬਾਕੀ ਤੁਹਾਨੂੰ ਇਹ ਦੱਸਣ। ਇਸ ਤਰ੍ਹਾਂ ਦੋਸਤੋ ਜਿਸ ਤਰ੍ਹਾਂ ਕਿ ਸਟਾਰਟਿੰਗ 2016 ਤੋਂ ਅਸੀਂ ਇੱਥੇ ਔਨਬੋਰਡ ਇੰਡੀਆ ਦੇ ਵਿੱਚ ਐਂਟਰ ਹੋਏ ਸੀਗੇ ਅਤੇ ਉਹਦੇ ਵਿੱਚ ਵੀ ਇਹੀ ਰਿਹਾ ਕਿ ਕੰਪਨੀ ਅਗਰ ਬ੍ਰਾਂਡ ਕੋਈ ਮਾਰਕੀਟ 'ਚ ਲੈ ਕੇ ਆਉਂਦੀ ਤਾਂ ਸਭ ਤੋਂ ਪਹਿਲਾਂ ਉਹਦੇ 'ਚ ਵੀਅਰ ਐਂਡ ਟੀਅਰ ਹੀ ਦੇਖੀਆਂ ਜਾਂਦੀਆਂ ਨੇ। ਸੋ ਹੁਣ ਤੱਕ ਜੇ ਮੈਂ ਆਪਣੀ ਜੀਪ ਦੇ ਬਾਰੇ ਗੱਲ ਕਰਾਂ ਜਿਹਦੇ ਵਿੱਚ ਆਪਾਂ ਵੀ ਦੇਖ ਰਹੇ ਹਾਂ ਬੇਸਿਕਲੀ ਕਾਰਸ ਜਿਹੜੀਆਂ ਇਹਨਾਂ 'ਤੇ ਯੂਟੀਲਾਈਜ਼ ਹੁੰਦੀਆਂ ਨੇ ਉਹ ਐਸ ਯੂ ਵੀ ਸੈਗਮੈਂਟ ਦੇ ਵਿੱਚ ਹੁੰਦੀਆਂ ਨੇ। ਐਸ ਯੂ ਵੀ ਸੈਗਮੈਂਟ ਦੇ ਵਿੱਚ ਖਾਸ ਕਰਕੇ ਵੀਅਰ ਐਂਡ ਟੀਅਰ ਦਾ ਹਰ ਕਸਟਮਰ ਫੀਲ ਕਰਦਾ ਵੀ ਮਾਰਕੀਟ ਦੇ ਵਿੱਚ ਕੰਪੀਟੀਸ਼ਨ ਵੀ ਬੜੇ ਤਰ੍ਹਾਂ ਦਾ ਜਿਹਦੇ ਕਰਕੇ ਫੀਲ ਹੁੰਦਾ ਕਿ ਸ਼ਾਇਦ ਇਹ ਮਹਿੰਗੀ ਹੋਏਗੀ ਬਟ ਬਿਲਕੁਲ ਇਸ ਤਰ੍ਹਾਂ ਦਾ ਨਹੀਂ ਹੈਗਾ ਦੋਸਤੋ। ਹਰ 15,000 ਕਿਲੋਮੀਟਰ 'ਤੇ 1 ਈਅਰ ਵਿਚ ਐਵਰ ਇਜ਼ ਅਰਲੀਅਰ ਕੰਡੀਸ਼ਨ ਬੇਸਿਸ 15,000 ਕਿਲੋਮੀਟਰ 'ਤੇ ਅਰਾਊਂਡ ਅਬਾਊਟ 15,000 to 20,000 ਮੈਕਸੀਮਮ ਅਗਰ ਮੈਂ ਬਲਾਈਂਡ ਫੇਕ ਕਰ ਲਵਾਂ ਮੈਕਸ ਟੂ ਮੈਕਸ 20,000 ਇਹਦੇ 'ਤੇ ਤੁਹਾਡਾ ਪਰ ਐਨਮ ਖਰਚਾ ਆਉਂਦਾ। ਅਗਰ ਮੈਂ 15,000 'ਤੇ ਵੀ ਬਲੱਕ ਕਰ ਦਿੰਦਾ ਤਾਂ ਉਹਦੇ ਅਕੋਰਡਿੰਗਲੀ ਵੀ ਤੁਸੀਂ 1 ਰੁਪਿਆ 1 ਕਿਲੋਮੀਟਰ ਤੁਹਾਨੂੰ ਪੈਂਦਾ। ਸੋ ਕੋਈ ਵੀ ਕਾਰ ਹੈ ਚਾਹੇ ਮੈਰੇਡੀਅਨ ਹੈ ਚਾਹੇ ਕੰਪਸ ਹੈ ਚਾਹੇ ਕੋਈ ਵੀ ਕਾਰ ਮੇਰੀ ਬ੍ਰਾਂਡ ਯੂਜ਼ ਕਰ ਰਹੇ ਹੋ 15,000 ਕਿਲੋਮੀਟਰ ਔਰ 1 ਈਅਰ ਵਿਚ ਐਵਰ ਇਜ਼ ਅਰਲੀਅਰ ਕੰਡੀਸ਼ਨ ਬੇਸਿਸ ਯੂ ਕੈਨ ਯੂਟੀਲਾਈਜ਼ ਯੂਅਰ ਵਹੀਕਲ ਐਂਡ ਗੋ ਐਨੀਵੇਅਰ ਡੂ ਐਨੀਥਿੰਗ ਇੰਜੋਏ ਯੂਅਰ ਲਾਈਫ। ਮੇਰੇ ਖਿਆਲ 'ਚ ਵੀ ਜਿਵੇਂ ਸਰਵਿਸ ਕੋਸਟ ਪਰ ਕਿਲੋਮੀਟਰ 1 ਰੁਪੀਸ ਪੈਂਦੀ ਹੈ ਅਤੇ ਬਹੁਤ ਹੀ ਜਾਇਜ਼ ਇਹਦੀ ਮਿਲ ਜਾਂਦੀ ਹੈ ਜਿਵੇਂ ਆਪਾਂ ਬਾਕੀ ਗੱਡੀਆਂ ਦੀ ਸਰਵਿਸ ਕਰਾਉਂਦੇ ਹਾਂ ਜੇ ਆਪਾਂ ਕਹਿ ਸਕਦੇ ਹਾਂ ਵੀ ਫਾਰਚੂਨਰ ਦੀ 10-12 ਹਜ਼ਾਰ ਦੀ ਸਰਵਿਸ ਹੋ ਜਾਂਦੀ ਹੈ ਪਰ ਉਹ ਹੁੰਦੀ ਵੀ 10,000 ਬਾਅਦ ਉਸ ਹਿਸਾਬ 'ਚ ਇਹਦੀ ਸਰਵਿਸ ਹੁੰਦੀ ਹੈ 15,000 to 20,000 ਦੇ ਵਿੱਚ ਤਾਂ ਕਰਕੇ ਇਹਦੀ ਕੋਸਟ ਉਸ ਅਕੋਰਡਿੰਗਲੀ ਬਹੁਤ ਹੀ ਜਾਇਜ਼ ਆ। ਇਹਦੇ 'ਚ ਆਪਾਂ ਨੂੰ ਅਲੋਏ ਵੀਲਸ ਮਿਲਦੇ 18 ਇੰਚ ਆ ਜਾਂਦੇ ਅਤੇ ਜਿਹੜੀ ਟਾਇਰ ਪ੍ਰੋਫਾਈਲ ਇਹਦੀ ਆਪਾਂ ਨੂੰ ਮਿਲ ਜਾਂਦੀ ਹੈ 235-55 R18 ਅਤੇ 235 ਇਹ ਹੁੰਦਾ ਅਤੇ ਇਹਦਾ 55% ਆਪਾਂ ਨੂੰ ਇਹ ਮਿਲ ਜਾਂਦਾ ਅਤੇ ਇੱਕ ਡਿਊਲ ਕਲਰ ਦੇ ਆਪਾਂ ਨੂੰ ਇਹਦੇ 'ਚ ਅਲੋਏ ਵੀਲ ਮਿਲ ਜਾਂਦੇ ਵਿਦ ਦਾ ਜੀਪ ਬੈਜਿੰਗ ਅਤੇ ਇਹ ਆਪਣੀ ਬਲੈਕ ਕਲੈਡਿੰਗ ਆ ਜਾਂਦੀ ਹੈ ਜਿਹੜੀ ਅਲੋਏ ਵੀਲਸ ਦੇ ਉੱਪਰ ਸਾਰੀ ਇੱਥੋਂ ਮਿਲ ਜਾਂਦੀ ਹੈ ਅਤੇ ਕਰੋਮ ਫਿਨਿਸ਼ ਨਾਲ ਆਪਾਂ ਨੂੰ ਗਲੈਡਿੰਗ ਮਿਲਦੀ ਹੈ ਇਹਦੀ ਅਤੇ ਇੱਥੇ ਮੈਰੀਡੀਅਨ ਦੀ ਬੈਚਿੰਗ ਆ ਗਈ ਅਤੇ ਸਾਈਡ ਮਿਰਰ ਆਪਾਂ ਨੂੰ ਜਿਹੜੇ ORVM ਆਊਟਰ ਕਵਰ ਇਹਦਾ ਮਿਲ ਜਾਂਦਾ ਪਿਆਨੋ ਬਲੈਕ ਫਿਨਿਸ਼ 'ਚ ਅਤੇ LED ਲਾਈਟਸ ਮਿਲ ਗਈ ਇੱਥੇ ਸਾਰਾ ਕਰੋਮ ਆ ਜਾਂਦਾ ਆਪਣਾ ਅਤੇ ਇਹ ਜਿਹੜਾ ਪਿੱਲਰ ਹੈ ਇਹ ਵੀ ਆਪਾਂ ਨੂੰ ਮਿਲ ਜਾਂਦਾ ਗਲੋਸੀ ਬਲੈਕ ਆਪਾਂ ਨੂੰ ਮਿਲਦਾ ਅਤੇ ਇੱਥੇ ਸਾਰੀ ਜਿਹੜੀ ਰੇਲਿੰਗਸ ਆ ਜਾਂਦੀ ਹੈ ਇਹਦੀ ਕਰੋਮ 'ਚ ਆ ਜਾਂਦੀ ਹੈ ਆਪਾਂ ਨੂੰ ਅਤੇ ਬਾਕੀ ਸਾਰਾ ਆਪਾਂ ਨੂੰ ਇਹ ਕਰੋਮ ਆ ਜਾਂਦਾ ਅਤੇ ਰੂਫ ਆਪਣੀ ਆ ਜਾਂਦੀ ਹੈ ਇਹਦੀ ਆਪਾਂ ਨੂੰ ਗਲੋਸੀ ਬਲੈਕਸ ਮਿਲਦੀ ਆ ਅਤੇ ਜਿਹੜਾ ਉਹ ਆਪਣਾ ਆ ਜਾਂਦਾ ਆ ਸ਼ਾਰਪ ਐਂਟੀਨਾ ਆ ਜਾਂਦਾ ਇਹ ਆਪਣਾ ਸਾਰਾ ਹੈਗਾ ਪਲਾਸਟਿਕ ਟੱਚ ਮੈਟ 'ਚ ਮਿਲ ਜਾਂਦਾ ਅਤੇ ਇਹ ਜਿਹੜੀ ਰੂਫ ਰੇਲਿੰਗਸ ਆ ਜਾਂਦੀ ਹੈ ਇਹ ਵੀ ਆਪਾਂ ਨੂੰ ਪਲਾਸਟਿਕ ਪਾਰਟ 'ਚ ਮਿਲਦੀ ਹੈ ਅਤੇ ਇੱਥੇ ਆਪਾਂ ਨੂੰ ਕਰੋਮ ਦਿੱਤਾ ਗਿਆ ਇਹਦੇ 'ਚ ਅਤੇ ਸਨਰੂਫ ਤੁਸੀਂ ਦੇਖ ਸਕਦੇ ਹੋ ਕੁਛ ਇਸ ਤਰ੍ਹਾਂ ਦਾ ਇਹਦਾ ਸਨਰੂਫ ਮਿਲ ਜਾਂਦਾ ਆਪਾਂ ਨੂੰ ਅਤੇ ਫਿਊਲ ਟੈਂਕ ਆਪਾਂ ਨੂੰ ਇੱਧਰਲੇ ਪਾਸੇ ਮਿਲ ਜਾਂਦਾ ਡਰਾਈਵਰ ਸਾਈਡ ਮਿਲ ਜਾਂਦਾ ਰਾਈਟ ਹੈਂਡ ਸਾਈਡ ਮਿਲਦਾ ਇਹਦੇ ਅਤੇ ਕਲੈਡਿੰਗ ਜਿਹੜਾ ਪਿਛਲਾ ਬੰਪਰ ਆਪਾਂ ਨੂੰ ਆ ਜਾਂਦਾ ਇਹ ਫਿਰ ਆਪਾਂ ਨੂੰ ਪਲਾਸਟਿਕ ਟੱਚ 'ਚ ਮਿਲ ਜਾਂਦਾ ਜਿਹੜਾ ਮੈਟ 'ਚ ਆ ਜਾਂਦਾ ਅਤੇ ਇਹ ਇਹਦਾ ਆਪਣੇ ਆ ਗਈ ਰਿਵਰਸ ਲਾਈਟ ਆ ਜਾਂਦੀ ਹੈ ਅਤੇ ਇੱਥੇ ਸਾਰਾ ਜਿਹੜਾ ਆਪਾਂ ਨੂੰ ਪਿੱਛੇ ਮਿਲਦਾ ਇਹਦੇ ਇਹ ਸਾਰਾ ਕਰੋਮ 'ਚ ਮਿਲ ਜਾਂਦਾ ਅਤੇ ਪਿੱਛੇ ਸਿਲਵਰ ਕਲਰ ਆ ਜਾਂਦਾ ਆਪਣੇ ਇਹਦੇ ਅਤੇ ਇੱਥੇ ਆਪਾਂ ਨੂੰ ਫਿਰ ਜੀਪ ਦੀ ਬੈਜਿੰਗ ਆ ਜਾਂਦੀ ਆ ਡੀਫੋਗਰ ਮਿਲ ਜਾਂਦੇ ਆ ਬੈਕ ਵਾਈਪਰ ਮਿਲ ਜਾਂਦਾ ਅਤੇ ਕੁਛ ਲਾਈਟਸ 'ਚ ਆਪਾਂ ਨੂੰ LED ਵੀ ਮਿਲ ਜਾਂਦੀਆਂ ਅਤੇ ਬੜਾ ਹੀ ਯੂਨੀਕ ਜਿਹਾ ਡਿਜ਼ਾਇਨ ਮਿਲ ਜਾਂਦਾ ਜਿਵੇਂ ਆਪਣੀ ਕੰਪਸ ਹੈਗੀ ਇਹਦੀ ਕਾਫ਼ੀ ਹੈਵੀ ਲਾਈਟ ਆ ਇਹਦੀ ਬਹੁਤ ਹੀ ਸਲਿਮ ਲਾਈਟ ਅਤੇ ਵਧੀਆ ਇਹਨਾਂ ਨੇ ਜਿਹੜੇ ਵੀ ਡਾਇਮੈਂਸ਼ਨਸ ਆ ਇਹਦੇ ਬਹੁਤ ਵਧੀਆ ਬਣਾਏ ਹੋਏ ਆ ਅਤੇ 360° ਕੈਮਰਾ ਆ ਗਿਆ ਆਪਣਾ ਅਤੇ ਫਿਰ ਆਪਾਂ ਨੂੰ ਲਾਈਟ ਦੇ ਵਿੱਚ ਵੀ ਜੀਪ ਦੀ ਬੈਜਿੰਗ ਮਿਲ ਜਾਂਦੀ ਹੈ ਇੱਥੇ ਅਤੇ ਇੱਕ ਆਪਾਂ ਨੂੰ ਕਰੋਮ ਇਹਦੇ ਨਾਲ ਮਿਲ ਜਾਂਦਾ ਕਰੋਮ ਜਿਹੜਾ ਸ਼ੁਰੂ ਹੁੰਦਾ ਇੱਥੋਂ ਲੈ ਕੇ ਆਪਣਾ ਲਾਸਟ ਤੱਕ ਜਾਂਦਾ ਅਤੇ ਬੜੀ ਵਧੀਆ ਫਿਨਿਸ਼ ਦਿੰਦਾ ਕਰੋਮ ਇਹਨੂੰ ਜਿਹੜਾ ਇਹਦਾ ਬੂਟ ਆਪਾਂ ਨੂੰ ਸਿੰਗਲ ਟੱਚ ਓਪਨਰ ਮਿਲ ਜਾਂਦਾ ਇੱਥੇ ਅਤੇ ਇਹ ਮਤਲਬ ਇੱਕ ਤਰ੍ਹਾਂ ਦਾ ਹਾਈਟ ਐਡਜਸਟ ਵਾਲਾ ਹੈਗਾ ਵੈਸੇ ਤਾਂ ਇਹਦੇ ਆਪਾਂ ਮੈਮਰੀ ਸੈੱਟ ਕਰ ਸਕਦੇ ਜਿਵੇਂ ਮੇਰੀ ਹਾਈਟ ਜ਼ਿਆਦਾ ਹੈ ਜਿਵੇਂ ਉਹਦੀ ਹਾਈਟ ਤੂੰ ਇੱਥੇ ਖੜ ਕੇ ਦਿਖਾ ਇਹਦੀ ਹਾਈਟ ਅਕੋਰਡਿੰਗ ਆਪਾਂ ਦੇਖ ਸਕਦੇ ਹਾਂ ਵੀ ਜਦੋਂ ਜ਼ਿਆਦਾ ਉੱਪਰ ਜਾ ਉੜਦਾ ਤਾਂ ਕਈ ਵਾਰ ਖਿੱਚਣਾ ਔਖਾ ਹੋ ਜਾਂਦਾ ਇਹ ਤਾਂ ਖਿੱਚ ਸਕਦਾ ਪਰ ਜਿਵੇਂ ਲੇਡੀਜ਼ ਡਰਾਈਵ ਕਰਦੀਆਂ ਉਹਨਾਂ ਲਈ ਖਿੱਚਣਾ ਔਖਾ ਹੋ ਜਾਂਦਾ ਅਤੇ ਇਹਨੂੰ ਆਪਾਂ ਹੋਰ ਕਰਾਂਗੇ ਤਾਂ ਇਹ ਹੋਰ ਉੱਪਰ ਜਾ ਉੜਦਾ ਅਤੇ ਮੈਕਸੀਮਮ ਹਾਈਟ ਇਹਦੀ ਇੰਨੀ ਹੈ ਅਤੇ ਉਦੋਂ ਬਾਅਦ ਇਹਨੂੰ ਆਪਾਂ ਐਡਜਸਟ ਕਰ ਸਕਦੇ ਹਾਂ ਅਤੇ ਇੱਥੇ ਵੀ ਖੜ ਜਾਂਦਾ
ਤੇ ਇਹ ਥੋੜਾ ਆਪਾਂ ਨੂੰ ਬੂਟ ਸਪੇਸ ਮਿਲ ਜਾਂਦੀ ਹੈ ਜੇ ਆਪਣੀਆਂ ਸਾਰੀਆਂ ਸੀਟਸ ਅਪ ਆ ਤੇ ਫਿਰ ਤਾਂ ਆਪਾਂ ਨੂੰ ਬਹੁਤ ਘੱਟ ਬੂਟ ਸਪੇਸ ਮਿਲਦੀ ਹੈ ਜਿਵੇਂ ਇਹ ਹਜੇ ਵੀ ਅੱਗੇ ਆ ਵੈਸੇ ਸੀਟ ਇਹਦੀ ਇੱਥੋਂ ਤੱਕ ਆ ਜਾਂਦੀ ਹੈ ਅਤੇ ਆਪਾਂ ਬਹੁਤ ਘੱਟ ਸਮਾਨ ਰੱਖ ਸਕਦੇ ਪਰ ਜੇ ਆਪਾਂ ਸੀਟਾਂ ਥੱਲੇ ਕਰ ਦਾਂਗੇ ਇਹਦੀਆਂ ਤਾਂ ਆਪਾਂ ਨੂੰ ਵਧੀਆ ਸਪੇਸ ਮਿਲ ਜਾਂਦੀ ਹੈ ਜੇ ਆਪਾਂ 7 ਸੀਟਰ ਦੇ ਤੌਰ 'ਤੇ ਦੇਖੀਏ ਤਾਂ ਸਮਾਨ ਬਹੁਤ ਘੱਟ ਆਊਗਾ ਆਪਣਾ ਰੀਅਰ ਸੀਟ 'ਤੇ ਆਪਾਂ ਨੂੰ ਕੱਪ ਹੋਲਡਰ ਮਿਲ ਜਾਂਦੇ ਆ ਇੱਥੇ ਏਸੀ ਵੈਂਟਸ ਮਿਲ ਜਾਂਦੇ ਆ ਇਹਦੇ ਦੋ ਇੱਥੇ ਕੰਟਰੋਲਸ ਆ ਏਸੀ ਦੇ ਜਿਹੜੇ ਆਪਾਂ ਨੂੰ ਕੰਟਰੋਲ ਮਿਲ ਜਾਂਦੇ ਆ ਅਤੇ ਇੱਥੇ ਆਪਾਂ ਨੂੰ ਲਾਈਟਸ ਮਿਲ ਜਾਂਦੀਆਂ ਬੂਟ 'ਚ ਇਹਦੇ ਅਤੇ ਇੱਥੇ ਆਪਾਂ ਨੂੰ ਹੋਲਡਰ ਮਿਲ ਜਾਂਦਾ ਕੋਈ ਸਟੋਰੇਜ ਆਪਾਂ ਹੋਲਡ ਕਰਨੀ ਹੈ ਅਤੇ ਇੱਥੋਂ ਆਪਾਂ ਸਿੰਗਲ ਪ੍ਰੈਸ 'ਤੇ ਬੂਟ ਡਾਊਨ ਵੀ ਕਰ ਸਕਦੇ ਹਾਂ ਉੱਥੋਂ ਇਹ ਆਪਣਾ ਸਿੰਗਲ ਪ੍ਰੈਸ 'ਤੇ ਡਾਊਨ ਹੋ ਜਾਂਦਾ ਅਤੇ ਇੱਥੋਂ ਵੀ ਆਪਾਂ ਕਰ ਸਕਦੇ ਅਤੇ ਮੈਨੂਅਲੀ ਵੀ ਇਹਨੂੰ ਆਪਾਂ ਥੱਲੇ ਕਰ ਸਕਦੇ ਹਾਂ ਜਿਹੜੀ ਫਰੰਟ ਲਾਈਟ ਆ ਇਹ ਆਪਾਂ ਨੂੰ ਡੇ ਟਾਈਮ ਰਨਿੰਗ ਐੱਲ ਈ ਡੀ ਮਿਲ ਜਾਂਦੀ ਹੈ ਇਹਦੇ 'ਚ ਫਿਰ ਆਪਾਂ ਨੂੰ ਜੀਪ ਦੀ ਲਾਈਟ ਮਿਲ ਜਾਂਦੀ ਹੈ ਪਰਫੋਰਮੈਂਸ ਐੱਲ ਈ ਡੀ ਮਿਲਦੀ ਹੈ ਇਹਦੇ 'ਚ ਆਪਾਂ ਨੂੰ ਅਤੇ ਬੜਾ ਹੀ ਯੂਨੀਕ ਜਿਹਾ ਡਿਜ਼ਾਈਨ ਹੈ ਜਿਹੜਾ ਆਪਾਂ ਦੇਖ ਸਕਦੇ ਹਾਂ ਇੱਥੋਂ ਡਿਜ਼ਾਈਨ ਇਹਨਾਂ ਨੇ ਡਿਜ਼ਾਈਨ ਵੱਲੋਂ ਬਹੁਤ ਵਧੀਆ ਰੱਖਿਆ ਹੋਇਆ ਇਹਦਾ ਤੁਸੀਂ ਪੂਰਾ ਲਾਈਟ ਨੂੰ ਦੇਖ ਹੀ ਸਕਦੇ ਹੋ ਪਰ ਜਿਹੜਾ ਇਹਦੇ 'ਚ ਕਰੋਮ ਫਿਨਿਸ਼ ਦਿੱਤਾ ਗਿਆ ਉਹ ਕਾਫੀ ਹੱਦ ਤੱਕ ਇਹਨਾਂ ਨੇ ਇੰਪ੍ਰੈਸਿਵ ਕਰੋਮ ਦਿੱਤਾ ਗਿਆ ਆਪਾਂ ਨੂੰ ਪੂਰੀ ਫਰੰਟ ਗ੍ਰਿਲ 'ਚ ਮਿਲ ਜਾਂਦਾ ਲਾਈਟਸ ਮਿਲ ਜਾਂਦਾ ਸਾਰਾ ਕਰੋਮ ਇਹ ਸਟਾਕ 'ਚ ਮਿਲਦਾ ਆਪਾਂ ਨੂੰ ਕੋਈ ਅਸੈਸਰੀ ਨਹੀਂ ਲੱਗੀ ਵੀ ਅਤੇ ਬੰਪਰ 'ਚ ਵੀ ਆਪਾਂ ਨੂੰ ਇੱਥੇ ਕਰੋਮ ਦੀ ਫਿਨਿਸ਼ਿੰਗ ਮਿਲ ਜਾਂਦੀ ਹੈ ਥੱਲੇ ਵੀ ਮਿਲ ਜਾਂਦੀ ਹੈ ਅਤੇ ਇਹ ਸਾਰਾ ਪਲਾਸਟਿਕ ਦਾ ਅਤੇ 360 ਡਿਗਰੀ ਕੈਮਰਾ ਆ ਗਿਆ ਜੀਪ ਦੀ ਬੈਜਿੰਗ ਨਾਲ ਅਤੇ ਥੱਲੇ ਆਪਾਂ ਨੂੰ ਫੋਗ ਲੈਂਪਸ ਮਿਲ ਜਾਂਦੇ ਆ ਐੱਲ ਈ ਡੀ ਪ੍ਰੋਜੈਕਟਰ ਮਿਲ ਜਾਂਦੇ ਆ ਅਤੇ ਸਾਰੀ ਲਾਈਟ ਇਹਦੇ 'ਚ ਲੋਅ ਹਾਈ ਐੱਲ ਈ ਡੀ ਮਿਲਦੀ ਆਪਾਂ ਕਲਾਸ ਆ ਉਹਦੇ ਬਾਰੇ ਤੁਹਾਨੂੰ ਇਹ ਦੱਸਣ ਲੱਗਿਆ ਬਈ ਨੋਇਸ ਕੈਂਸਲੇਸ਼ਨ ਜਿਹੜੀ ਬਾਹਰ ਦੀ ਸਾਊਂਡ ਹੁੰਦੀ ਆ ਉਹ ਅੰਦਰ ਬਹੁਤ ਘੱਟ ਜਾਂਦੀ ਹੈ ਵਿੰਡੋਜ਼ ਬਾਰੇ ਵੀ ਤੁਹਾਨੂੰ ਦੱਸ ਦਿਆ ਪਹਿਲਾਂ ਗਲਾਸ ਬਾਰੇ ਦੱਸੋ ਕਾਰ ਦੇ ਵਿੱਚ ਤਕਰੀਬਨ 6 ਕੁ ਇਹੋ ਜਿਹੇ ਕੰਪੋਨੈਂਟ ਯੂਜ਼ ਕੀਤੇ ਗਏ ਨੇ 6 ਤਰ੍ਹਾਂ ਦੇ ਜਿਨ੍ਹਾਂ ਕਰਕੇ ਕਾਰ ਦੇ ਵਿੱਚ ਅੰਦਰ ਨੋਇਸ ਵਾਈਬ੍ਰੇਸ਼ਨ ਹਾਰਸ਼ਨੈਸ ਜਿਵੇਂ ਕਿ ਮਾਈਨਸ ਦੀਆਂ ਜਿਹੜੀਆਂ ਆਵਾਜ਼ਾਂ ਹੁੰਦੀਆਂ ਕਾਰ ਦੇ ਅੰਦਰ ਉਹ ਘੱਟ ਜਾਂਦੀਆਂ ਨੇ ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗਲਾਸ ਦੀ ਗਲਾਸ ਜਿਹੜਾ ਹੁੰਦਾ ਮਪਾਰ ਕੰਪਨੀ ਜਿਵੇਂ ਕਿ ਪ੍ਰੋਵਾਈਡ ਕਰ ਰਹੇ ਇਕੁਇਟੀ ਗਲਾਸ ਹੈ ਇਹਨੂੰ ਅਸੀਂ ਇਕੁਇਟੀ ਕਹਿੰਦੇ ਹਾਂ ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅੰਦਰ ਗਲਾਸ ਦੇ ਵਿੱਚ ਇਨਰ ਰੂਮ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਾਊਂਡ ਹੈ ਉਹ ਤੁਹਾਨੂੰ ਨਹੀਂ ਫੀਲ ਹੋਏਗੀ ਬਾਹਰ ਦੀ ਆਵਾਜ਼ ਬਾਹਰ ਰਹੇਗੀ ਅੰਦਰ ਦੀ ਅੰਦਰ ਰਹੇਗੀ ਦੂਜੇ ਪਾਸੇ ਆਪਣੇ ਕਾਰ ਦੇ ਵਿੱਚ ਜਿਹੜੇ ਦੋਨੋਂ ਪਾਸੇ ਬੋਥ ਸਾਈਡ ਆਪਣੇ ਕੋਲ 28 ਬੈਫਲਸ ਆਉਂਦੇ ਨੇ ਉਹ ਬੈਫਲਸ ਕਿਹੜਾ ਕੰਮ ਦਿਖਾ ਦਿੰਦਾ ਪ੍ਰੈਕਟੀਕਲ ਇਹ ਮੈਨੂਅਲੀ ਆਉਂਦਾ ਇਹਦੇ 'ਚ ਆਪਾਂ ਨੂੰ ਹਾਈਡ੍ਰੋਲਿਕ ਨਹੀਂ ਮਿਲਦੇ ਕਿਉਂਕਿ ਜਿਹੜਾ ਬਿਲਡ ਕੁਆਲਿਟੀ ਹੁੰਦੀ ਆ ਉਹ ਕਾਫੀ ਹੈਵੀ ਹੁੰਦੀ ਆ ਕਈ ਯਾਰ ਹਾਈਡ੍ਰੋਲਿਕਸ ਉਹ ਨਹੀਂ ਚੱਲ ਸਕਦੇ ਬਹੁਤ ਲੋਕ ਕਹਿੰਦੇ ਵੀ ਸਕੋਰਪੀਓ ਦੇ ਹੁੰਦੇ ਆ ਸਕੋਰਪੀਓ ਵਾਲੇ ਹੁਣ ਦਿਨੋਂ ਹਟ ਕੇ ਇਹਦੇ ਕਰਕੇ ਆਪਾਂ ਨੂੰ ਮੈਨੂਅਲੀ ਹੀ ਮਿਲਦਾ ਇਹ ਕਿਉਂਕਿ ਕਾਰ ਬੇਸਿਕਲੀ ਆਫ ਰੋਡਿੰਗ ਲਈ ਵੀ ਜਾਣੀ ਜਾਂਦੀ ਆ ਆਫ ਰੋਡਿੰਗ ਦੇ ਵਿੱਚ ਜ਼ਿਆਦਾਤਰ ਹੁੰਦਾ ਚਾਂਸਿਸ ਕਿ ਕਾਰ ਕਿਸੇ ਢੰਗ ਦੇ ਨਾਲ ਚੱਲ ਰਹੀ ਹੈ ਕਿਉਂਕਿ ਅਨਕੋਸ਼ੀਅਸਨੈਸ ਨਾਲ ਫੀਲ ਹੋਵੇ ਬੰਦੇ ਨੂੰ ਵੀ ਜਾਂਦੇ ਜਾਂਦੇ ਕਾਰ ਕਿਸੇ ਚੀਜ਼ ਸਰਵਿਸ ਤੇ ਟੱਚ ਹੁੰਦੀ ਤਾਂ ਉਹਦੇ ਨਾਲ ਬੋਨਟ ਦੇ ਆਟੋਮੈਟਿਕਲੀ ਖੁੱਲਣ ਦੇ ਚਾਂਸਿਸ ਵਧ ਜਾਂਦੇ ਦੈਟਸ ਵਾਈ ਮੈਨੂਅਲ ਰਹਿੰਦਾ ਬੈਫਲਸ ਦੀ ਮੈਂ ਜਿਵੇਂ ਗੱਲ ਕਰ ਰਿਹਾ ਸੀ ਸੇਫਟੀ ਪਰਪਸ ਲਈ ਇਸ ਤਰ੍ਹਾਂ ਦੇ ਦੇਖੋ ਜੀ ਆ ਪ੍ਰੈਕਟੀਕਲੀ ਦਿਖਾਉਣਾ ਚਾਹ ਰਿਹਾ ਆ ਜਿਹੜੀ ਫੋਮਿੰਗ ਕੀਤੀ ਹੋਈ ਹੈ ਇਹਨੂੰ ਬੈਫਲਸ ਕਹਿੰਦੇ ਨੇ 14 ਬੈਫਲਸ ਮੇਰੇ ਇੱਧਰ ਰਾਈਟ ਸਾਈਡ ਹੈ 14 ਮੇਰੇ ਲੈਫਟ ਸਾਈਡ 'ਤੇ ਆ ਸੋ 28 ਬੈਫਲਸ ਨੇ ਇਹਦੇ ਨਾਲ ਵੀ ਅੰਦਰ ਕਾਰ ਦੀ ਕਿਸੇ ਹੱਦ ਤੱਕ ਜਿਵੇਂ ਕਿ ਆ ਇਹਦੇ ਅੰਦਰ ਵੀ ਬੈਫਲਿੰਗ ਕੀਤੀ ਹੋਈ ਹੈ ਇਹਦੇ ਅੰਦਰ ਵੀ ਆਪਾਂ ਦੇਖ ਸਕਦੇ ਜਿਹੜੀ ਡੈਂਪਿੰਗ ਬਾਹਰੋਂ ਕਰਾਉਂਦੇ ਤੇ ਇਹ ਸਟਾਕ ਹੀ ਆਪਾਂ ਨੂੰ ਹਰੇਕ ਚੀਜ਼ ਮਿਲ ਜਾਂਦੀ ਹੈ ਅਵੇਲੇਬਲ ਹੋ ਜਾਂਦੀ ਹੈ ਕਾਰ ਦੇ ਵਿੱਚ ਬਹੁਤ ਹੀ ਕਾਰ ਦੀ ਸਾਊਂਡ ਬੜੀ ਹੀ ਸਾਊਂਡਲੈਸ ਕਾਰ ਬਣ ਜਾਂਦੀ ਹੈ ਔਰ ਲਿਮਿਟਲੈਸ ਜਿਵੇਂ ਆਪਾਂ ਡੀਜ਼ਲ ਇੰਜਨ ਦੇਖ ਸਕਦੇ ਡੀਜ਼ਲ ਇੰਜਨ ਦੇ ਅਕੋਰਡਿੰਗ ਅੰਦਰ ਆਵਾਜ਼ ਆਈ ਲੱਗਦਾ ਆਪਾਂ ਜਿਵੇਂ ਇੱਕ ਪੈਟਰੋਲ ਕਾਰ 'ਚ ਬੈਠੇ ਹਾਂ ਤੇ ਕਾਫੀ ਅੰਦਰ ਇਹਨੂੰ ਅਬਜ਼ੌਰਬ ਕਰਦੇ ਆ ਜਿਹੜੇ ਵੈਫਲਸ ਲੱਗੇ ਹੋਏ ਇਹਨੂੰ ਅਬਜ਼ੌਰਬ ਕਰ ਜਾਂਦੇ ਜਿਹੜੀ ਇਹਦੀ ਸਾਊਂਡ ਆ ਇੰਜਨ ਦੀ ਜਾਂ ਆਊਟਰ ਵੌਇਸ ਆਉਂਦੀ ਹੈ ਟਾਇਰ ਵਗੈਰਾ ਦੀ ਉਹ ਚੀਜ਼ ਆਪਾਂ ਨੂੰ ਅੰਦਰ ਨਹੀਂ ਮਹਿਸੂਸ ਹੁੰਦੀ ਉਹਦੇ ਹੁਣ ਆਪਾਂ ਗੱਲ ਕਰਦੇ ਵਿੰਡੋਜ਼ ਦੀ ਜਿਹੜੀ ਇਹ ਸਾਊਂਡ ਪ੍ਰੋਡਿਊਸ ਹੁੰਦੀ ਆ ਇਹਦੇ 'ਚ ਵੀ ਆਪਾਂ ਨੂੰ 3 ਲੇਅਰਸ ਮਿਲ ਜਾਂਦੀਆਂ ਇਹਦੀਆਂ ਇੱਕ ਸਿੰਗਲ ਲੇਅਰ ਇਹ ਹੈਗੀ ਇਹਦੇ ਕਰਕੇ ਵੀ ਥੋੜ੍ਹੀ ਨੋਇਸ ਘੱਟ ਜਾਂਦੀ ਆ ਅਤੇ ਇੱਕ ਲੇਅਰ ਇਹ ਹੈਗੀ ਅਤੇ ਉੱਤੋਂ ਆਪਾਂ ਨੂੰ ਇਹ ਚੀਜ਼ ਦੀ ਵੀ ਲੇਅਰ ਮਿਲ ਜਾਂਦੀ ਆ ਬਹੁਤ ਕਾਰਾਂ ਦੇ ਇਸ ਚੀਜ਼ ਦਾ ਘੱਟ ਖਿਆਲ ਰੱਖਿਆ ਜਾਂਦਾ ਹੁੰਦਾ ਕਿਉਂਕਿ ਇੱਕ ਜੀਪ ਲਗਜ਼ਰੀ ਬ੍ਰਾਂਡ ਜਿਹੜੀ ਆਪਾਂ ਗੱਲ ਕਰਦੇ ਸੀ ਇਹਦੀ ਜਿਹੜੀ ਪਾਵਰ ਹੈਗੀ ਆ ਉਹ ਹੈਗੀ ਆ 170 BHP ਅਤੇ ਜਿਹੜੀ ਇਹ ਟੋਰਕ ਪ੍ਰੋਡਿਊਸ ਕਰਦੀ ਆ ਉਹ ਆ ਜਾਂਦੀ ਆ ਆਪਣੀ 350 NM ਦੀ ਇਹਦੇ 'ਚ ਆਪਾਂ ਨੂੰ ਬ੍ਰਿਜਸਟੋਨ ਦੇ ਹਾਈਵੇ ਟੈਰੇਨ ਟਾਇਰ ਮਿਲ ਜਾਂਦੇ ਆ ਅਤੇ ਹਾਈਵੇ ਟੈਰੇਨ ਟਾਇਰ ਹੁੰਦੇ ਵੀ ਜਿਹੜੇ ਹਾਈਵੇ 'ਤੇ ਕੰਫਰਟੇਬਲੀ ਚੱਲਦੇ ਆ ਪਤਲੇ ਹੁੰਦੇ ਆ ਅਤੇ ਆਲ ਟ੍ਰੇਨ ਹੁੰਦੇ ਆ ਵੀ ਜਿਹੜੇ ਕੋਈ ਵੀ ਟ੍ਰੇਨ 'ਚ ਜਾ ਸਕਦੇ ਆ ਇਹਦਾ ਡਿਟੇਲ ਰਿਵਿਊ ਤੁਹਾਨੂੰ ਹੋਰ ਬਲੌਗਸ 'ਚ ਦੱਸਾਂਗੇ ਅਤੇ ਬੇਸਿਕਲੀ ਇਹ ਦੱਸਣਾ ਚਾਹੁੰਦੇ ਬਈ ਇਹ ਜਿਹੜੇ ਸਟਾਕ ਟਾਇਰਸ ਮਿਲਦੇ ਆ ਬ੍ਰਿਜਸਟੋਨ ਦੇ ਮਿਲਦੇ ਆ 18 ਇੰਚ ਪ੍ਰੋਫਾਈਲ ਵਾਲੇ ਮਿਲਦੇ ਆ 55 ਇਹਦੀ ਪ੍ਰੋਫਾਈਲ ਆ ਜਾਂਦੀ ਆ 235 ਦੀ 55 ਇਹਦੀ ਪ੍ਰੋਫਾਈਲ ਆ ਜਾਂਦੀ ਆ ਅਤੇ ਹਾਈਵੇ ਟਾਇਰਾਂ ਟਾਇਰ ਆ ਇਹਦੇ 'ਚ ਟੈਸਟ ਡਰਾਈਵ ਦੀ ਆਪਾਂ ਗੱਲ ਕਰਦੇ ਹਾਂ ਜਿਹੜਾ ਕੰਪੈਰੀਜ਼ਨ ਤੁਹਾਨੂੰ ਆਪਾਂ ਪਹਿਲਾਂ ਦੱਸਿਆ ਸੀਗਾ ਉਹਦੇ ਹਿਸਾਬ 'ਚ ਹੁਣ ਆਪਾਂ ਜੇ ਡਰਾਈਵ ਐਕਸਪੀਰੀਅੰਸ ਦੀ ਗੱਲ ਕਰੀਏ ਵੈਸੇ ਤਾਂ ਇਹ ਮੈਨੂਅਲ ਵੇਰੀਐਂਟ ਆ ਆਟੋਮੈਟਿਕ ਅਵੇਲੇਬਲ ਨਹੀਂ ਸੀਗਾ ਜਿਹੜਾ ਉੱਥੇ ਤੋਂ ਹੋਇਆ ਸੀ ਉਹ ਆਟੋਮੈਟਿਕ ਸੀਗਾ ਅਤੇ ਜਿਹੜੀ ਇਹਦੀ ਪਾਵਰ ਆ ਜਿਵੇਂ ਆਪਾਂ ਦੱਸਿਆ 350 NM ਟੋਰਕ ਪਾਵਰ ਪ੍ਰੋਡਿਊਸ ਕਰਦੀ ਆ ਅਤੇ ਹੁਣ ਆਪਾਂ ਰੇਸ ਦਿੰਦੇ ਹਾਂ ਅਤੇ ਗੇਅਰ
ਥੋੜਾ ਜਿਹਾ ਆਫ ਰੋਡਿੰਗ ਕੈਪੇਬਿਲਿਟੀ ਆਪਾਂ ਨੂੰ ਇੱਥੇ ਵੀ ਪਤਾ ਲੱਗ ਜਾਂਦੀ ਕਿਉਂਕਿ ਜਿਹੜੀ ਜੀਪ ਦੱਸਦੀ ਆ ਵੀ ਇਹਦੀ ਆਪਾਂ ਨੂੰ ਪ੍ਰੋਵਾਈਡ ਕਰਦੀ ਆ ਵੀ ਜਿਹੜੀ ਆਪਾਂ ਵਾਟਰ ਲੌਗਿੰਗ 'ਚ ਜਾ ਸਕਦੇ ਹਾਂ ਅਤੇ ਉਸ ਹਿਸਾਬ 'ਚ ਕਾਫੀ ਪਾਣੀ ਆ ਜਿਹੜੇ ਆਮ ਟਰੱਕ ਟਰੁੱਕ ਵੀ ਪਰਲੇ ਸਾਈਡ 'ਤੇ ਚੱਲੀ ਜਾਂਦੇ ਜਿਹੜੇ ਆਪਾਂ ਇੱਧਰਲੇ ਪਾਸੇ ਚੱਲਦੇ ਹਾਂ ਅਤੇ ਕਾਫੀ ਪਾਣੀ ਤੁਸੀਂ ਦੇਖ ਸਕਦੇ ਹੋ ਅਤੇ ਹਜੇ ਵੀ ਗੱਡੀ ਨੂੰ ਕੋਈ ਦਬਾਅ ਨਹੀਂ ਪੈਂਦਾ ਗੱਡੀ ਦਾ ਨੋਰਮਲੀ ਤੁਰੀ ਜਾਂਦੀ ਆ ਕੋਈ ਕਈ ਵਾਰ ਆਪਾਂ ਨੂੰ ਹੁੰਦਾ ਨਾ ਵੀ ਪ੍ਰੈਸ਼ਰ ਫੀਲ ਹੁੰਦਾ ਪਾਣੀ ਦਾ ਥੋੜ੍ਹਾ ਬਹੁਤ ਜ਼ਰੂਰ ਹੁੰਦਾ ਪਰ ਗੱਡੀ 'ਚ ਪਾਵਰ ਵਾਹਵਾ ਜ਼ਿਆਦਾ ਆ ਅਤੇ ਉਸ ਕਰਕੇ ਇੰਨਾ ਨਹੀਂ ਮਹਿਸੂਸ ਕਰਦੀ ਕਾਰ ਅਤੇ ਇਹ ਚੀਜ਼ ਇੱਕ ਪਲੱਸ ਪੁਆਇੰਟ ਆ ਜਾਂਦਾ ਕਿਉਂਕਿ ਆਫ ਰੋਡਿੰਗ ਕੈਪੇਬਿਲਿਟੀ ਦੇ ਨਾਲ ਇਹ ਤਾਂ ਵੈਸੇ ਜਿਹੜਾ ਹੈਗਾ 4x2 ਵੇਰੀਐਂਟ ਆ 4x4 'ਚ ਇਹ ਚੀਜ਼ ਆਪਾਂ ਨੂੰ ਪਲੱਸ ਪੁਆਇੰਟ ਜ਼ਰੂਰ ਮਿਲ ਜਾਂਦਾ ਜਿਵੇਂ ਲੇਹ ਸਪੀਤੀ ਕਰਨਾ ਹੁੰਦਾ ਜਿਨ੍ਹਾਂ ਨੇ ਐਡਵੈਂਚਰਸ ਟੂਰ ਕੱਢਦੇ ਆ ਇਸ ਕਾਰ 'ਤੇ ਜਿਵੇਂ ਕੱਢਣਾ ਅਤੇ ਉਹਨੂੰ ਇਸ ਚੀਜ਼ ਜਿਵੇਂ ਵਾਟਰ ਕਰੋਸਿੰਗ ਆ ਜਾਂਦੀਆਂ ਉੱਥੇ ਪਹਾੜਾਂ ਦੀਆਂ ਉਹ ਚੀਜ਼ਾਂ ਲਈ ਕਾਰ ਮਤਲਬ ਇਹ ਆਪਾਂ ਮੰਨ ਸਕਦੇ ਕਿਉਂਕਿ ਇਹਦਾ ਪਾਣੀ ਦਾ ਲੈਵਲ ਜਿਹੜਾ ਇੱਥੋਂ ਤਿੱਕਰ ਆ ਜਾਂਦਾ ਕਾਰ ਦੇ ਅਤੇ ਅੰਦਰ ਵੀ ਨਹੀਂ ਆਉਂਦਾ ਅਤੇ ਕਾਰ ਬੰਦ ਬੁੰਦ ਵੀ ਨਹੀਂ ਹੁੰਦੀ ਉਸ ਕਰਕੇ ਇਹਦਾ ਚੀਜ਼ ਦਾ ਫਾਇਦਾ ਜ਼ਰੂਰ ਆਪਾਂ ਨੂੰ ਨਾਲ ਮਿਲਦਾ ਹੈ ਕੁਛ ਹੋਈ ਨੂੰ ਵੇਖਣ ਦਾ ਕੋਈ ਹੱਲ ਤੇ ਦੱਸ ਲਾਉਣ ਨੂੰ ਸਰਦੀਆਂ ਜੋ ਹੱਥੀ ਗਾਮੀਆਂ ਕੁਛ ਇਸ ਤਰ੍ਹਾਂ ਦੇ ਤਾਂ ਡਰਾਈਵਿੰਗ ਐਕਸਪੀਰੀਅੰਸ 'ਚ ਆਪਾਂ ਸਾਊਂਡ ਕੁਆਲਿਟੀ ਨੂੰ ਇਹਦੇ ਅਲਪਾਈਨ ਦੇ ਜਿਹੜੇ ਸਪੀਕਰ ਆ 9 ਅਤੇ ਵਿਦ ਸਬ ਵੂਫਰ ਉਹਨੂੰ ਆਪਾਂ ਇੰਜੋਏ ਕਰ ਸਕਦੇ ਐਜ਼ ਏ ਇਨਫੋਟੇਨਮੈਂਟ ਸਿਸਟਮ ਇਹ ਮੈਨੂਅਲ ਵੇਰੀਐਂਟ 'ਚ ਆਪਾਂ ਨੂੰ ਕਰੂਜ਼ ਕੰਟਰੋਲ ਵਗੈਰਾ ਨਹੀਂ ਮਿਲਦਾ ਇੱਧਰ ਸਾਰੇ ਕੀ ਖਾਲੀ ਹੈ ਇੱਧਰ ਅਤੇ ਜਿਹੜੀਆਂ ਦੂਸਰੀ ਆਟੋਮੈਟਿਕ ਉਹਦੇ 'ਚ ਆਪਾਂ ਨੂੰ ਕਰੂਜ਼ ਕੰਟਰੋਲ ਮਿਲ ਜਾਂਦਾ ਅਤੇ ਹੋਰ ਵੀ ਕਈ ਫੀਚਰ ਇਹਦੇ 'ਚ ਮੈਨੂੰ ਲੱਗਦਾ ਮਿਸਿੰਗ ਆ ਬਾਕੀ ਸਾਰੇ ਵਾਇਰਲੈਸ ਚਾਰਜਿੰਗ ਵੀ ਆਪਾਂ ਨੂੰ ਮਿਲ ਜਾਂਦਾ ਅਤੇ ਮੈਨੂਅਲ ਦਾ ਕੁਛ ਜਿਹੜਾ ਗੇਅਰ ਲੇਵਰ ਇਸ ਤਰ੍ਹਾਂ ਦਾ 6 ਸਪੀਡ ਇਹਦੇ 'ਚ ਆਪਾਂ ਨੂੰ ਮਿਲ ਜਾਂਦਾ ਹੈਗਾ ਇਹਦੇ 'ਚ ਦੋ ਵੇਰੀਐਂਟ ਹੁੰਦੇ ਇੱਕ ਲਿਮਿਟਡ ਹੁੰਦਾ ਇੱਕ ਲਿਮਿਟਡ ਆਪਸ਼ਨਲ ਆਉਂਦੀ ਆ ਅਤੇ ਤੁਸੀਂ ਆਪਦੇ ਅਕੋਰਡਿੰਗ ਫੀਚਰਸ ਦੇ ਵਾਈਜ਼ ਦੇਖ ਸਕਦੇ ਹੋ ਵੀ ਕਿਹੜੀ ਲੈਣੀ ਹੈ ਕਾਰ ਜਿਹੜੀ ਇਹਦੀ ਬੁਕਿੰਗ ਕੋਸਟ ਹੈਗੀ ਹੈ 50,000 ਹੈਗੀ ਆ ਅਤੇ ਫਰੰਟ ਵੀਲ ਡਰਾਈਵ ਆ ਉਹ ਤੁਹਾਨੂੰ 1.5 ਮਹੀਨੇ 'ਚ ਅਵੇਲੇਬਲ ਹੋ ਜਾਂਦੀ ਆ ਅਤੇ ਜਿਹੜੀ ਜੇ ਤੁਸੀਂ 4-wheel ਡਰਾਈਵ 'ਚ ਜਾਣਾ ਉਹ 4 ਮਹੀਨੇ ਲੱਗਦੇ ਆ ਅਤੇ ਇਹ ਸਾਰਾ ਕੁਛ ਇਹਦੇ ਬਾਰੇ ਸੀਗਾ ਅਤੇ ਸਾਰੀ ਮੇਨਟੇਨੈਂਸ ਕੋਸਟ ਵਗੈਰਾ ਦੱਸਤੀ ਸਰਵਿਸ ਕੋਸਟ ਆ ਗਈ ਉਮੀਦ ਕਰਦਾ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ ਅਤੇ ਕਾਰ ਬਾਰੇ ਇਨਫੋਰਮੇਸ਼ਨ ਮਿਲੀ ਹੋਊਗੀ ਕਿਉਂਕਿ ਇੰਜਨ ਤੋਂ ਲੈ ਕੇ ਆਪਾਂ ਹਰੇਕ ਫੀਚਰ ਤੱਕ ਇਹਦੇ ਸਾਰੇ ਦੱਸ ਹੀ ਦਿੱਤੇ ਆ ਅਤੇ ਤੁਸੀਂ ਆਪਦੇ ਅਕੋਰਡਿੰਗਲੀ ਦੇਖ ਸਕਦੇ ਹੋ ਟੈਸਟ ਡਰਾਈਵ ਵੀ ਲੈ ਕੇ ਦੇਖ ਸਕਦੇ ਹੋ ਅਤੇ ਲੈਂਡਮਾਰਕ ਜੀਪ ਦੀ ਇੱਥੇ ਏਜੰਸੀ ਹੈਗੀ ਆ ਵਿਲੋਸਟੀ ਟਾਇਰ ਵਾਲੀ ਰੋਡ 'ਤੇ ਆ ਜਾਂਦੀ ਹੈ ਦਿੱਲੀ ਰੋਡ ਆ ਜਾਂਦਾ ਇੱਥੇ ਅਤੇ ਇੰਡੀਅਨ ਆਇਲ ਦੇ ਅਤੇ ਟੋਇਟਾ ਦੀ ਏਜੰਸੀ ਤੋਂ ਨਾਲ ਹੀ ਇਹਦੀ ਆ ਜਾਂਦੀ ਹੈ ਏਜੰਸੀ ਆਪਾਂ ਨੂੰ ਇੱਥੋਂ ਵੀ ਤੁਸੀਂ ਬੁੱਕ ਕਰਾ ਸਕਦੇ ਹੋ ਅਤੇ ਇਹ ਛੇਤੀ ਅਵੇਲੇਬਲ ਕਰਾ ਦੇਣਗੇ ਕਾਰ ਨੂੰ ਅਤੇ ਇੱਥੋਂ ਤੁਸੀਂ ਲੈ ਸਕਦੇ ਹੋ ਕਿਉਂਕਿ ਜਿਹੜੇ ਪੰਜਾਬ 'ਚ ਸ਼ੋਰੂਮ ਇਸ ਕਾਰ ਦੇ ਘੱਟ ਹੀ ਜੀਪ ਦੇ ਜਿਵੇਂ ਜਲੰਧਰ ਆ ਜਾਂਦਾ ਮੋਟੇ ਮੋਟੇ ਪਤਾ ਆਪਣੇ ਜਿਵੇਂ ਮੋਹਾਲੀ ਚੰਡੀਗੜ੍ਹ ਆ ਜਾਂਦਾ ਅਤੇ ਇਹ ਨੇੜੇ ਜਿਹੜੇ ਪੰਜਾਬ ਬਠਿੰਡਾ ਮੁਕਤਸਰ ਬਠਿੰਡਾ ਮੋਗੇ ਵਾਲੇ ਆ ਉਹਨਾਂ ਨੂੰ ਆ ਜਾਂਦਾ ਲੁਧਿਆਣੇ ਅਤੇ ਇੱਥੋਂ ਤੁਸੀਂ ਗੱਡੀ ਨੂੰ ਦੇਖ ਸਕਦੇ ਹੋ ਆ ਕੇ ਅਤੇ ਉਮੀਦ ਕਰਦਾ ਵਲੋਗ ਪਸੰਦ ਆਇਆ ਹੋਊਗਾ ਅਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਐਂਡ ਤੱਕ ਦੇਖਿਆ ਕਰੋ ਵਲੋਗ ਨੂੰ ਅਤੇ ਅਗਲਾ ਵਲੋਗ ਵੀ ਕਾਰ ਦੇ ਰਿਲੇਟਡ ਤੁਹਾਨੂੰ ਛੇਤੀ ਲੈ ਕੇ ਆਵਾਂਗੇ ਬਣੇ ਰਿਹਾ ਕਰੋ ਯੂਟਿਊਬ ਅੱਜ ਅਸੀਂ ਲੁਧਿਆਣੇ ਮਾੜੇ ਫਸੇ ਅਸੀਂ ਚਲਾਉਣ ਤਾਂ ਜੀਪ ਮੈਰੇਡੀਅਨ ਆਏ ਸੀ ਉਹਦੇ ਚਾਹ ਚਾਹ 'ਚ ਇੰਨਾ ਤਾਂ ਪਤਾ ਨਹੀਂ ਲੱਗਿਆ ਬਈ ਕਰੋਲਾ ਵੀ ਟਪਾਉਣੀ ਉਸੇ ਥਾਂ ਤੋਂ ਉਹ ਤਾਂ ਟੱਪੀ ਗਈ ਕਰੋਲਾ ਵੀ ਹੁਣ ਦਿਲ ਐਂ ਕਰੀ ਜਾਂਦਾ ਵੀ ਖੜਗੀ ਦੇ ਵਿੱਚ ਉਤਰਨਾ ਪਵੋ ਤੂੰ ਉਤਰੀ ਤੂੰ ਉਤਰੀ ਖੜਗੀ ਖੜਗੀ ਵੇਖੀ ਜਾਓ ਤੁਸੀਂ ਉੱਥੋਂ ਦੇਖ ਹੀ ਸਕਦੇ ਹੋ ਬੱਸ ਦਾ ਬੰਪਰ ਜਮਾਂ ਪਾਣੀ ਨੂੰ ਟੱਚ ਕਰਦਾ ਹੁੰਦਾ ਅਤੇ ਹੁਣ ਇਸ ਥਾਂ 'ਤੇ ਅਸੀਂ ਕਰੋਲਾ ਵਾੜੀ ਬੈਠੇ ਹਾਂ ਹੁਣ ਗੱਲ ਕਰਦੇ ਆਪਾਂ ਜੀਪ ਮੈਰੇਡੀਅਨ ਦੀ ਪ੍ਰਾਈਜ਼ਸ ਦਾ ਅਤੇ ਜਿਹੜੀ ਇੱਕ ਜਾਣਕਾਰੀ ਆਪਾਂ ਨੂੰ ਦੱਸਣੀ ਰਹਿ ਗਈ ਸੀ ਉਹ ਬਾਈ ਮਿਸਟੇਕ ਭੁੱਲ ਗਿਆ ਸੀਗਾ ਮੈਂ ਦੱਸਣੀ ਜਿਹੜਾ ਇਹਦੇ 'ਚ ਮੈਨੂਅਲ ਵਰਜ਼ਨ ਆਉਂਦਾ ਉਹ ਆਪਾਂ ਨੂੰ ਆਉਂਦਾ 6 ਸਪੀਡ ਮੈਨੂਅਲ ਅਤੇ ਜਿਹੜਾ ਆਟੋਮੈਟਿਕ ਆਉਂਦਾ ਉਹ ਆਪਾਂ ਨੂੰ ਮਿਲ ਜਾਂਦਾ 9 ਸਪੀਡ 'ਤੇ ਹੁਣ ਗੱਲ ਕਰਦੇ ਆਪਾਂ ਬੇਸ ਵੇਰੀਐਂਟ ਦੇ ਪ੍ਰਾਈਸ ਤੋਂ ਸ਼ੁਰੂ ਕਰਦੇ ਹਾਂ ਆਪਾਂ ਜਿਹੜਾ ਬੇਸ ਵੇਰੀਐਂਟ ਆਉਂਦਾ ਉਹ ਆਉਂਦਾ ਮੈਰੀਡੀਅਨ ਲਿਮਿਟਡ 6 ਸਪੀਡ ਮੈਨੂਅਲ 2.0 liter ਡੀਜ਼ਲ ਇੰਜਨ ਜਿਹੜਾ ਇਹਦਾ ਐਕ ਸ਼ੋਰੂਮ ਪ੍ਰਾਈਜ਼ ਆ ਇਹ ਹੈਗਾ 29,90,000 ਨੀਅਰ ਅਬਾਊਟ 30 lakhs ਹੀ ਆ ਅਤੇ ਇਹ ਆਪਾਂ ਨੂੰ ਔਨ ਰੋਡ ਪੈ ਜਾਂਦਾ 34,30,000 ਦਾ ਅਤੇ ਫਿਰ ਆਪਾਂ ਆਉਂਦੇ ਹਾਂ ਜੀ ਉਸੇ ਵੇਰੀਐਂਟ 'ਚ ਹੀ ਆਪਾਂ ਨੂੰ ਦੋ ਵੇਰੀਐਂਟ ਮਿਲਦੇ ਆ ਜਿਹੜਾ ਇੱਕ ਦਾ ਲਿਮਿਟਡ ਮਿਲਦਾ ਅਤੇ ਇੱਕ ਆਪਾਂ ਨੂੰ ਮਿਲ ਜਾਂਦਾ ਆਪਸ਼ਨਲ ਮਿਲ ਜਾਂਦਾ ਇਹਦੇ 'ਚ ਅਤੇ ਆਪਸ਼ਨਲ ਦਾ ਪ੍ਰਾਈਜ਼ ਹੈਗਾ 32,40,000 ਐਕਸ ਸ਼ੋਰੂਮ ਅਤੇ ਜਿਹੜਾ ਇਹ ਆਪਣੇ ਕੋਲ ਔਨ ਰੋਡ ਪ੍ਰਾਈਜ਼ ਆ ਜਾਂਦਾ ਇਹਦਾ 37,16,000 ਆ ਜਾਂਦਾ ਹੁਣ ਨੈਕਸਟ ਵੇਰੀਐਂਟ ਆਉਂਦਾ ਮੈਰੀਡੀਅਨ ਲਿਮਿਟਡ 9 ਸਪੀਡ ਆਟੋਮੈਟਿਕ ਫਰੰਟ ਵੀਲ ਡਰਾਈਵ ਇਹ ਆਪਾਂ ਨੂੰ ਰੀਅਲ ਵੀਲ ਨਹੀਂ ਮਿਲਦੀ ਇਹ ਸਾਰੀਆਂ ਆਪਾਂ ਨੂੰ ਫਰੰਟ ਵੀਲ ਹੀ ਮਿਲਦੀਆਂ ਅਤੇ ਜਾਂ 4-wheel ਡਰਾਈਵ ਮਿਲਦੀ ਹੈ ਫਿਲਹਾਲ 4-wheel ਡਰਾਈਵ 'ਚ ਆਪਾਂ ਨੂੰ ਇੱਕ ਹੀ ਆਪਸ਼ਨ ਆ ਉਹ ਜਿਹੜਾ ਟੋਪ ਐਂਡ ਵੇਰੀਐਂਟ ਆ ਮੈਰੀਡੀਅਨ ਲਿਮਿਟਡ ਆਪਸ਼ਨਲ 'ਚ ਮਿਲ ਜਾਂਦੀ ਹੈ 9 ਸਪੀਡ ਆਟੋਮੈਟਿਕ 4x4 2.0 ਇਹ ਆਪਾਂ ਨੂੰ ਐਕਸ ਸ਼ੋਰੂਮ ਪੈਂਦੀ ਹੈ 36,95,000 ਦੀ ਅਤੇ ਜਿਹੜੀ ਆਪਾਂ ਨੂੰ ਔਨ ਰੋਡ ਪੈਂਦੀ ਆ ਇਹ ਪੈ ਜਾਂਦੀ ਹੈ 42,30,000 ਦੀ ਅਤੇ ਬਾਕੀ ਤੁਸੀਂ ਸਕਰੀਨ ਨੂੰ ਪੋਜ਼ ਕਰਕੇ ਦੇਖ ਹੀ ਸਕਦੇ ਹੋ ਪ੍ਰਾਈਜ਼ ਕੀ ਨੇ ਅਤੇ 30,000 ਦੀ ਆਪਾਂ ਨੂੰ ਕਿੱਟ ਲੱਗਦੀ ਹੈ ਉਹ ਆਪਾਂ ਨੂੰ ਸਾਰੇ ਇੱਧਰ ਆ ਜਾਂਦੇ ਆ ਸਾਰਾ ਅਸੈਸਰੀ ਵਾਈਜ਼ ਦੇਖ ਸਕਦੇ ਹੋ ਇਹ ਕੋਈ ਜ਼ਰੂਰੀ ਨਹੀਂ ਕਿ ਲਵਾਉਣੀ ਜਿਵੇਂ ਫਾਰਚੂਨਰ ਕਹਿੰਦੇ ਜ਼ਰੂਰੀ ਆ ਅਤੇ ਇਹ ਚੀਜ਼ ਆਪਾਂ ਨੂੰ ਜ਼ਰੂਰੀ ਨਹੀਂ ਲਵਾਉਣੀ ਨਾ ਲਵਾਉਣੀ 30,000 ਤੁਸੀਂ ਬਚਾ ਸਕਦੇ ਹੋ ਇਹਦੇ 'ਚੋਂ